जस टीवी देख रहे हो तुसीं, मैं केपी सिंह तुहाडा स्वागत करदा। आम आदमी पार्टी का झाड़ू कट्ठा किवें होवेगा, सवाल बहुत सारे वार वार उठते हैं। तो इस सब के विचाले मीटिंग भी होंदी है, तो मीटिंग तो बाद दोनों धिरां जिहड़ियां वो हाँ पक्षी रवैया भी अपनाउंदियां, हालांकि कुछ तलखी दिखाई दिंदी है एक धड़े दे विच, पर उस सब तो बाद जिहड़ियां नियुक्तियां कीतियां जांदियां, जदों प्रैस रिलीज़ आउंदी है तो सुखपाल सिंह खहरा कहिंदा कि मैं अखबारां च पढ़िया, जो सुखपाल सिंह खहरा यह कहण कि मैं अखबारों से पढ़िया नियुक्तियां हुई, एक पासे बैठक चल रही थी, दूजे पासे नियुक्तियां हो रही सी, ते तां करके सवाल खड़े हो गया। इस करके सुखपाल सिंह खहरा ने कहा कि दोहरे मापदंड अपनाए जा रहे हैं। हालांकि भगवंत मान ने फिर तो कहा कि हजे आस मुक्की नहीं है, असी जुट सकते हैं कि असी को सवाल पूछांगे आप विच किस ते दोहरे मापदंड। आप दे एक च अड़िके क्यों पै रहे हैं, बहस क्यों कर रहे हैं, तुम दस दिए जो बिंदु इस बहस चुके जाण के पुछे जाणगे सवाल, उतना दस दिए आम आदमी पार्टी को इकट्ठा करने की कोशिशां शुरू होंदिया ही पए अड़िके। आप अगों की भगवंत मान की अगवाई खहरे धड़े नाल मुलाकात हुई है, पहली मीटिंग में दोवां पक्षां ने दस्या हाँ पक्षी, दूजी मीटिंग छेती सदन की तैयारी, जदों ये सारी प्रैस कॉन्फ्रेंस के गल्लां बातां कीतियां जांदियां। पहली मीटिंग में दोवें पक्षों ने हाँ पक्षी दस्या, पंजाब आपती कोर कमेटी ने पार्टी के विस्तार तहत आगुआं नूं अहुदे वंडे, तो उस तो बाद ही पंगा पै गया। विधायक कुलतार संधवा ते अमरजीत संधवा सने 14 आगुआं नूं अहुदे वंडे गए। विस्तार संबंधी नियुक्तियां ते सुखपाल सिंह खहरा ने रोस जताया, ट्वीट करता, सवेरे ट्वीट करता सीगा। पार्टी ने मीटिंग के नाल अहुदे वंड के दिखाए दोहरे मापदंड, सुखपाल सिंह खहरा ने कहा अगली मीटिंग उदो जदों खारिज होण के नवीं तैनातियां। सुखपाल सिंह खहरा ने फिर दोहराया मीडिया से रूबरू होकर खहरा ने पार्टी लीडरशिप से हमला बोलिया, बागी कहना पसंद क्यों जो पंजाब खड़ता बाकियों के नाल। सुखपाल सिंह खहरा ने कहा खहरा ने पार्टी हाईकमान में 1 नवंबर तक का अल्टीमेटम दे दिता, खहरा के अल्टीमेटम तो बाद भी भगवंत मान सब कुछ ठीक होने के लिए आसवंत नजर आ रहे हैं। पहले सुन लीए आम आदमी पार्टी कहती की है, खुशगवार माहौल च गल हुई है और भविख दे विच की करना है ये वास्ते भी गल हुई है, और चाहवांगे कि अगली जिहड़ी मीटिंग है उहदे तक असी सारे डिस्कस कर लिया, इन्होंने भी अपने शिकवे दसे ने और असी उन्होंने डिस्कस करांगे, और असी 1 नवंबर तक उन्होंने बाइज्जत तरीके दे नाल वेट करांगे। उम्मीद है कि वह अपनी गलतियां नूं सुधारनगे और जिहड़ा उन्होंने गलत काम किए ने कदम चुके ने उन्होंने ठीक करनगे, और लड़ाई साडी कुछ नहीं कि ना किसी अहुदे की ना लीडर ऑफ ऑपोजिशन की, कुछ लोग कह पेश कर रहे नथिंग एट ऑल, ना कोई प्रधानगी दी ना कोई गल विचारधारक है कि वह कहें असी दिल्लियों ताकत लैनी, असी कहने पंजाब के लोगों को ताकत लैनी, बस फैसला इस गल का। और मैं पूरा आस है मैं फिर उन्होंने अपील करूँगा कि आओ तो साढ़े नाल मिल के पंजाब की आप लड़ाई लड़िए। उदन भी भगवंत मान तो कह रहे थे कि मेरा वड्डा भरा मैं मना जाऊँगा, रुस्से असी रुस्से नहीं गए, असी पंजाब के मुद्दे उठा रहे हैं, पंजाब का इंसाफ पंजाब के लोगों को हक लेके देना चाहते हैं, उन्होंने गलत फहमी पहला तो रुस्से शब्द हटा और कहन के असं खुद मुख्तियारी के नाल सहमत हैं, गल मुक जाती है, तो 5 मिनट का भी काम नहीं गा। भी जी वार्ता की बहुत अच्छे दौर हुई है, बहुत ही चंगा दौर के गलबात हुई है और अगला दौर भी शुरू होने वाला है। मैं समझना कितने ना कि जेकर असी इस तरह स्टेटमेंट देवे वे वलंटियर फिर जी है एक तरह का गलत संदेश जाऊगा, क्योंकि अहदे तो जो है छोटे मोटे अहदे या जो भी किसी लाना गा वो तो लगते रहते हैं पार्टियों, फिर भी जो खहरा साहब आ जाएंगे, जो खहरा साहब ने शामिल हो जाएगा उदो सारे अहदे के जितने भी कह सारे व्यक्ति एडजस्ट कर चलेंगे, क्योंकि बड़ी वीड्डी प्रॉब्लम नहीं हैगी। खहरा सवाल क्यों पूछा, सवाल असं ये पूछा कि आपनों इकट्ठा करने दी कोशिशों में कौन दोहरे मापदंड अपना रहा, हालांकि इल्जाम लगाया जा रहा है कि दोहरे मापदंड अपनाए जा रहे, असं सवाल पूछा कौन अपना रहा है। तो खास पैनल साडा मौजूद है, तुहाडा तारुफ करा रहा मोहम्मद खालिद पोलिटिकल एनालिस्ट तौर पर साडा मौजूद रहण के प्रोफेसर ने पंजाब यूनिवर्सिटी के विच, ते चंगी तरह समझते हैं पंजाब की सियासत नूं ते आम आदमी पार्टी सियासत नूं। मोहम्मद खालिद तुहाडा बहुत स्वागत है। जगतार सिंह जिहड़ा आम आदमी पार्टी तो ने, ते इन्हां दा तुहाडा मान तड़ा दर्शक सोचते हैं कि दूजा धड़ा भी सामने बैठा होना चाहिए, पर तुहाडी पार्टी नहीं चाहती कि दो धड़े टीवी स्टूडियो के सामने बैठ असीं बैठक करांगे उहदे विच मसले सुलझा लवांगे। जगतार सिंह जिहड़ा हुण गल कित्थे अड़ी आ? नहीं देखो धड़े की तो कोई गल नहीं है, पार्टी के प्रॉब्लम्स आई हैं थोड़ी बहुत, उन्होंने हल कर जी बोनाफाइड कोशिश काफ़ी समय तो हो रही है, तो रीसेंटली जी कोशिश हुई सी
कमेटियां बनिया, एक खहरा साहब ने बनाई सी पांच मैंबरी कमेटी, एक आम आदमी पार्टी की कोर कमेटी ने पांच मैंबरी कमेटी बनाई सी, उन्हां दी मीटिंग हुई है। उहदे विच जो सहमतियां हुई सीगियां उहदे चों थोड़ी जिहा पिछे हट गए खहरा साहब, चलो कोई गल नहीं असीं फिर भी अगे वधांगे जो भी उह कहिंदे आ। मतलब थोड़ी जिहा इत्थों इह इंप्रैशन मैनूं लगदा भई खहरा साहब देण दी कोशिश कर रहे आ भई जे थोड़ी जिही अग्रैसिवनैस दिखा के, जदों घर दे विच एकता करनी होवे जे उह सच्चे मैनूं कहिंदे आ ਵੀ ਨਹੀਂ ਮਤਲਬ ਗੱਲ ਅਹੁਦੇ ਦੀ ਕੋਈ ਗੱਲ ਨਹੀਂ ਹੈ ਤਾਂ ਗੱਲ ਤਾਂ ਸਾਰੀ ਅਹੁਦਿਆਂ ਦੀ ਹੀ ਕਰ ਰਹੇ ਹਾਂ। ਮੈਂ ਜਿਹੜੀਆਂ ਨਿਯੁਕਤੀਆਂ ਕੀਤੀਆਂ ਮੈਂ ਉਹਦੇ ਬਾਰੇ ਥੋੜ੍ਹੀ ਜਿਹਾ ਕਲੀਅਰ ਕਰਨਾ ਚਾਹੁੰਦਾ ਹਾਂ ਵੀ ਕੋਈ ਐਡੀਆਂ ਨਿਯੁਕਤੀਆਂ ਨਹੀਂ ਕਰਤੀਆਂ ਜਿਹਦੇ ਨਾਲ ਮਤਲਬ ਜੇ ਏਕਤਾ ਹੋ ਜਾਂਦੀ ਆ, ਜੇ ਮਤਲਬ ਸਾਰੇ ਇੱਕ ਹੋ ਜਾਂਦੇ ਆ ਅਤੇ ਜਿਹੜੇ ਯੋਗ ਬੰਦੇ ਆ ਖਹਿਰਾ ਸਾਹਿਬ ਕਹਿਣਗੇ ਉਹਨਾਂ ਲਈ ਕੋਈ ਜਗ੍ਹਾ ਨਹੀਂ ਹੈ। ਪਹਿਲੀ ਗੱਲ ਤਾਂ ਕੋਰ ਕਮੇਟੀ ਦੇ ਵਿੱਚ 8 ਜਣੇ ਨੇ ਖਹਿਰਾ ਸਾਹਿਬ ਸਣੇ ਸਾਰੇ ਹੀ, ਉਹ ਡੀਮਡ ਮੈਂਬਰ ਹੋਣਗੇ ਕੋਰ ਕਮੇਟੀ ਦੇ ਜਿੱਦਣ ਵੀ ਮਤਲਬ ਸਹਿਮਤ ਹੋ ਜਾਂਦੇ। ਅਸੀਂ ਤਾਂ ਇਹਨਾਂ ਨੂੰ ਕਿਹਾ ਹੀ ਨਹੀਂ ਵੀ ਨਾ ਉਹ ਤੁਸੀਂ ਹੁਣ ਵੀ ਆਮ ਆਦਮੀ ਪਾਰਟੀ ਦੇ ਵਿੱਚ ਹੀ ਨੇ, ਅਸੀਂ ਤਾਂ ਕਹਿੰਦੇ ਜਿੱਦਣ ਮਰਜ਼ੀ ਕੋਰ ਕਮੇਟੀ ਦੀ ਮੀਟਿੰਗ 'ਚ ਆਉਣਾ ਸ਼ੁਰੂ ਕਰ ਦੇਣ। ਨੰਬਰ 2 'ਤੇ ਜਸਤੇਜ ਹੁਣੀ ਤੁਹਾਡੇ ਕੋਲ ਇੱਥੇ ਆਉਂਦੇ ਹੀ ਆ ਡਿਬੇਟ ਕਰਨ। ਜਸਤੇਜ ਹੁਣੀ ਪਹਿਲਾਂ ਵੀ ਕੋ ਪ੍ਰੈਜ਼ੀਡੈਂਟ ਹੀ ਸੀਗੇ, ਉਹ ਕੰਮ ਕਰ ਹੀ ਰਹੇ ਸੀਗੇ ਇਹਦਾ ਆਪਣਾ ਲੀਗਲ ਵਿੰਗ ਦਾ। ਇਸੇ ਤਰ੍ਹਾਂ ਹੀ ਕੁਲਤਾਰ ਸੰਧਮਾ ਨੂੰ ਨਹੀਂ ਇਹ ਜਾਣਦੇ ਜਾਂ ਸੰਦੋਆ ਜੀ ਨੂੰ ਨਹੀਂ ਜਾਣਦੇ ਸਾਰੇ, ਇਹ 20 ਤਾਂ MLA ਨੇ, ਇਹ ਆਪਸ ਵਿੱਚ ਹੀ ਨਹੀਂ ਮਤਲਬ ਮੈਂ ਤਾਂ ਆਈ ਵੁੱਡ ਸੇ ਅਸੀਂ ਇਹ ਸਵਾਲ ਸੀ ਪੁੱਛਣਾ ਤੁਹਾਨੂੰ, ਹਾਂਜੀ ਆਪਸ ਵਿੱਚ 20 ਮੇਰਾ ਮਤਲਬ ਵੀ ਉਹ ਇਹਨਾਂ ਨੂੰ ਸੰਦੋਆ ਤੇ ਜਾਂ ਕੁਲਤਾਰ ਸੰਧਮਾ ਤੇ ਰੋਜ਼ ਇੱਕ ਦੂਜੇ ਨੂੰ ਮਿਲਦੇ ਆ, ਇਹ ਨਹੀਂ ਹੈ ਵੀ ਸਾਡੀ ਆਹੀ ਮੀਟਿੰਗ ਹੋਈ ਆ, ਇੱਕ ਦੂਜੇ ਨਾਲ ਮਿਲ ਕੇ ਗੱਲਾਂ ਬਾਤਾਂ ਹੁੰਦੀਆਂ ਆ। ਪਹਿਲਾਂ ਵੀ ਅਮਨ ਅਰੋੜਾ ਜੀ ਵੀ ਇਹਨਾਂ ਨੂੰ ਮਿਲੇ ਆ, ਇਹ ਜਿਸ ਤਰ੍ਹਾਂ ਖਹਿਰਾ ਸਾਹਿਬ ਨੇ ਕਿਹਾ ਵੀ ਇੰਨੀ ਦੇਰ ਮੇਰੇ ਨਾਲ ਗੱਲ ਹੀ ਨਹੀਂ ਕੀਤੀ, ਉਹ ਵੀ ਗੱਲ ਨਹੀਂ ਹੈ, ਆਧਾਰ ਬਣਾਉਣਾ ਪੈਂਦਾ ਗੱਲ ਕਰਨ ਲਈ, ਬੇਸਿਸ ਬਣਾਉਣੇ ਪੈਂਦੇ ਆ। ਅਤੇ ਹੁਣ ਮਤਲਬ ਜਦੋਂ ਗੱਲ ਹੋ ਗਈ ਇੱਕ ਵਾਰੀ ਕਮੇਟੀ ਦੇ ਵਿੱਚ ਵੀ ਅਸੀਂ ਬਾਹਰ ਲੀਕ ਨਹੀਂ ਕਰਨਾ, ਜੋ ਗੱਲਾਂ ਬਾਤਾਂ ਹੋਈਆਂ ਆ ਉਹ ਆਪਣੇ ਆਪਣੇ ਜਿੱਥੇ ਜਿਹੜੇ ਤੁਹਾਡੇ ਤੁਸੀਂ ਸਮਝਦੇ ਹੋ ਵੀ ਇਹਨਾਂ ਨੂੰ ਕੌਨਫੀਡੈਂਸ 'ਚ ਲੈਣਾ ਆ ਤਾਂ ਕਿ ਦਿਲੋਂ ਗੱਲ ਮੁੱਕ ਜਾਵੇ। ਇਹ ਗੱਲ ਹੋਈ ਕਮਰ ਸੰਧੂ ਜੀ ਤੇ ਭਗਵੰਤ ਮਾਨ ਜੀ ਨੇ, ਉਹ ਅਸੀਂ ਤਾਂ ਮਕਾਉਣਾ ਚਾਹੁੰਦੇ ਆ ਤੁਸੀਂ ਨਾਲ ਨਿਯੁਕਤੀਆਂ ਕਰੀਆਂ ਨੇ ਨਾਲ ਤੁਸੀਂ ਮੀਟਿੰਗ ਕਰੀਆਂ ਨੇ, ਨਿਯੁਕਤੀਆਂ ਦੀ ਵੀ ਨਹੀਂ ਗੱਲ ਕਰੀ ਨਾ, ਫਿਰ ਬਾਹਰ ਆ ਕੇ ਹੁਣ ਇਹਨਾਂ ਨੇ ਸਾਰਾ ਕੁਝ ਦੱਸਤਾ, ਫਿਰ ਕਹਿਣ ਲੱਗੇ ਹੁਣ ਪ੍ਰੀ ਕੰਡੀਸ਼ਨਾਂ ਲਾਉਣੀਆਂ ਸ਼ੁਰੂ ਕਰਤੀਆਂ। ਜੇ ਹੁਣ ਪ੍ਰੀ ਕੰਡੀਸ਼ਨ ਹੀ ਖਹਿਰਾ ਸਾਹਿਬ ਨੇ ਲਾਉਣੀਆਂ ਆ ਤਾਂ ਫਿਰ ਇਹਨਾਂ ਨੇ ਇਹ ਕਿਉਂ ਨਹੀਂ ਦੱਸਿਆ ਵੀ ਅੰਦਰ ਸ਼ਰਤ ਇਹ ਵੀ ਰੱਖੀ ਸੀ ਵੀ ਖਹਿਰਾ ਸਾਹਿਬ ਹੋਣਗੇ ਪਾਰਟੀ ਦੇ ਪ੍ਰਧਾਨ, ਹਾਂਜੀ, ਫਿਰ ਅੰਦਰ ਸ਼ਰਤ ਇਹ ਵੀ ਰੱਖੀ ਸੀ ਵੀ NRI ਦੇ ਜਿਹੜੇ ਸਾਰੇ ਅਹੁਦੇ ਆ ਉਹ ਅਸੀਂ ਵੰਡਾਂਗੇ। ਇਹ ਮਤਲਬ ਇਹਨਾਂ ਦੇ ਪਿੱਛੇ ਮੈਂ ਹੁਣ ਇਹ ਤੋਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਵੀ ਕੀ ਮਕਸਦ ਹੈ। ਚਲੋ ਜਿੰਨਾ ਦਿਲ ਕਰਦਾ ਉਹਨਾਂ ਬੋਲੇ। ਚੰਦੀ ਬਰਾੜ, ਤੁਹਾਡੀ ਪਾਰਟੀ 'ਚ ਵੀ ਬੜਾ ਪੰਗਾ ਪਿਆ ਹੋਇਆ ਪਰ ਹੁਣ ਤਾਂ ਤੁਹਾਨੂੂੰ ਮੌਕਾ ਮਿਲ ਗਿਆ ਆਮ ਆਦਮੀ ਪਾਰਟੀ 'ਚ ਪੰਗਾ ਪਿਆ ਹੋਇਆ, ਚਲੋ ਵਧੀਆ ਗੱਲ ਕਰਨ ਦਾ ਮੌਕਾ ਮਿਲ ਗਿਆ। ਨਹੀਂ, ਸਾਡੀ ਪਾਰਟੀ ਦਾ ਅਤੇ ਇਹਨਾਂ ਦੀ ਪਾਰਟੀ ਦਾ ਬਹੁਤ ਜ਼ਮੀਨ ਅਸਮਾਨ ਦਾ ਫਰਕ ਹੈ। ਸਾਡੀ ਪਾਰਟੀ ਦੀ ਗੱਲ ਵੀ ਮੈਂ ਤੁਸੀਂ ਛੇੜੀ ਹੈ ਅਤੇ ਮੈਂ ਜ਼ਰੂਰ ਕਰੂੰਗਾ, ਪਰ ਮੈਂ ਸਭ ਤੋਂ ਪਹਿਲਾਂ ਇੱਕ ਬੇਨਤੀ ਕਰਾਂ। ਮੈਂ ਜਦੋਂ ਆ ਰਿਹਾ ਸੀ ਤਾਂ ਮੈਨੂੰ ਇੱਕ ਗੱਲ ਲੱਗ ਰਹੀ ਸੀ ਕਿ ਮਤਲਬ ਦੱਸਿਆ ਜਾ ਸਕਦਾ ਜੇ ਵੱਡੀ ਮੋਟੀ ਤੌਰ 'ਤੇ ਨਿਗਾਹ ਮਾਰੀਏ ਜਿਹਨੇ ਪਾਰਟੀ ਬਿਲਟਅਪ ਕੀਤੀ ਸੀ ਉਹ ਪਾਰਟੀ 'ਚ ਹੀ ਹੈ ਨਹੀਂ ਅੱਜ। ਔਰ ਜੇ ਮੋਟੇ ਤੌਰ 'ਤੇ ਨਿਗਾਹ ਮਾਰੀਏ 2019 ਦੇ ਇਲੈਕਸ਼ਨ ਹੈ ਕਿ ਜੇ 13 ਸੀਟਾਂ ਤੋਂ ਇਹਨਾਂ ਨੇ ਇਲੈਕਸ਼ਨ ਲੜੀ ਅਤੇ 13 ਦੇ ਵਿੱਚੋਂ 10 ਸੀਟਾਂ ਦੇ ਅੱਜ ਜਿਹੜੇ ਇਹਨਾਂ ਦੇ ਉਮੀਦਵਾਰ ਸੀ ਜਾਂ ਇਲੈਕਸ਼ਨ ਲੜੇ ਸੀ ਉਹ ਪਾਰਟੀ ਦੇ ਨਾਲ ਹੈ ਨਹੀਂ ਗੇ, 13 'ਚੋਂ 10 ਸੀਟਾਂ ਦੇ। ਚਲੋ ਖੈਰ ਇੱਕ ਦਾ ਤਾਂ ਕੁਦਰਤੀ ਮੇਰੇ ਖਿਆਲ ਅੰਮ੍ਰਿਤਸਰ ਵਾਲੇ ਡਾਕਟਰ ਸਾਹਿਬ ਦੀ ਤਾਂ ਸ਼ਾਇਦ ਮੌਤ ਹੋ ਗਈ ਪਾਰਟੀ 'ਚੋਂ ਪਹਿਲਾਂ, ਉਹ ਵੀ ਛੱਡ ਗਏ ਸੀਗੇ, ਅਤੇ ਸਿਰਫ 3 ਹੈ, ਇੱਕ ਭਗਵੰਤ ਮਾਨ ਸਾਹਿਬ ਆਪ ਹੈ ਹਲੇ, ਉਹ ਵੀ ਵਿੱਚ ਵਿਚਾਲੇ ਜੇ ਲਮਕਦੇ ਜੇ, ਮੈਨੂੰ ਤਾਂ ਇਹ ਲੱਗਦਾ ਫਰੀਦਕੋਟ ਵਾਲੇ ਆ, ਅਤੇ ਜਾਂ ਇੱਕ ਸ਼ੇਰਗਿੱਲ ਸਾਹਿਬ ਹੈ ਜਿਹੜੇ ਅਨੰਦਪੁਰ ਸਾਹਿਬ ਤੋਂ ਲੜੇ ਸੀ, ਬਾਕੀ 10 ਦੇ 10 ਇਹਨਾਂ ਦੇ ਉਸ ਵੇਲੇ ਦੇ ਹੈ ਨਹੀਂ ਗੇ। ਜਿਨ੍ਹਾਂ ਨੇ ਪਾਰਟੀ ਸੁੱਚਾ ਸਿੰਘ ਛੋਟੇਪੁਰ ਤੋਂ ਲਾ ਕੇ, ਗੁਰਪ੍ਰੀਤ ਘੁੱਗੀ ਤੋਂ ਲਾ ਕੇ ਇਹਨਾਂ ਦੇ ਪਾਰਟੀ ਦੇ ਪ੍ਰਧਾਨ ਰਹੇ ਆ, ਜੇ ਉੱਪਰੋਂ ਅੰਨਾ ਹਜ਼ਾਰੇ ਦੀ ਗੱਲ ਕਰ ਲਈਏ, ਪ੍ਰਸ਼ਾਂਤ ਭੂਸ਼ਣ ਦੀ ਗੱਲ ਕਰ ਲਈਏ, ਜੋਗਿੰਦਰ ਯਾਦਵ ਦੀ ਗੱਲ ਕਰ ਲਈਏ, ਜਿਹਦੀ ਮਰਜ਼ੀ ਤੁਸੀਂ ਗੱਲ ਚੱਕ ਕੇ ਦੇਖ ਲਓ ਕਿ ਹਾਲਾਤ ਇਸ ਕਿਸਮ ਦੇ ਪਾਰਟੀ 'ਚ ਬਣੇ ਹੋਏ ਆ ਕਿ ਹਰ ਬੰਦਾ ਇਹ ਸੋਚ ਰਿਹਾ ਕਿ ਇਸ ਪਾਰਟੀ ਦਾ ਬਣੂਗਾ ਕੀ। ਇੱਕ ਦੂਜੀ ਗੱਲ ਮੈਂ ਇਹ ਬੇਨਤੀ ਕਰਾਂ ਕਿ ਜਿਹੜਾ ਖਹਿਰਾ ਸਾਹਿਬ ਹੈਗੇ ਆ ਕਾਂਗਰਸ ਪਾਰਟੀ 'ਚ 22 ਸਾਲ ਰਹੇ ਆ, ਜੋ ਕਾਂਗਰਸ ਪਾਰਟੀ 'ਚ ਨਿੱਤ ਆਪਦੇ ਪਾਰਟੀ ਦੇ ਪ੍ਰਧਾਨ ਦੇ ਖਿਲਾਫ਼ ਬੋਲਣਾ, ਪਾਰਟੀ ਦੇ ਵਿੱਚ ਬੋਲਣਾ, ਇਹ ਉਹਨਾਂ ਦਾ ਸੁਭਾਅ ਹੈ। ਉਹਨਾਂ ਨੂੰ ਇਹ ਲੱਗਦਾ ਕਿ ਮੇਰਾ ਬੌਸ ਕੋਈ ਨਹੀਂ ਹੋਣਾ ਚਾਹੀਦਾ, ਮੈਂ ਹੀ ਮਾਲਕ ਹੋਣਾ ਚਾਹੀਦਾ, ਜੋ ਅੱਜ ਤੀਕਰੋਂ ਦਾ ਸੁਭਾਅ ਪੜਿਆ ਵੇਖਿਆ ਗਿਆ। ਇਸ ਕਰਕੇ ਅੱਜ ਵੀ ਉਹ ਨਾ ਕੇਜਰੀਵਾਲ ਸਾਹਿਬ ਨੂੰ ਬੌਸ ਮੰਨਦੇ ਨੇ, ਨਾ ਇਹ ਪੰਜਾਬ ਦੇ ਕਿਸੇ ਇਹਨਾਂ ਦੇ ਕਨਵੀਨਰ ਨੂੰ ਬੌਸ ਮੰਨਦੇ ਨੇ, ਅਤੇ ਰਹਿਣਾ ਉਹਨਾਂ ਨੇ ਇਕੱਲੇ ਪ੍ਰਧਾਨ ਬਣ ਕੇ ਜਾਂ ਆਪ ਹੀ, ਇਸ ਤੋਂ ਇਲਾਵਾ ਉਹਨਾਂ ਦਾ ਘੱਟ ਸਰਦਾ ਨਹੀਂ ਹੈ। ਇਸ ਕਰਕੇ ਮੈਂ ਬੇਨਤੀ ਇਸ ਕਿਸਮ ਦੀ ਕਰਾਂ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੇ ਮੈਂ ਇੱਕੋ ਗੱਲ ਕਹਾਂ ਕਿ ਆਮ ਆਦਮੀ ਪਾਰਟੀ ਦਾ ਜਿਸ ਤਰ੍ਹਾਂ ਮਿਊਂਸਪੈਲਟੀ ਇਲੈਕਸ਼ਨਾਂ ਦੇ ਵਿੱਚ, ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੋ ਧਰਤੀ 'ਤੇ ਹਾਲ ਹੋਇਆ, ਇਹ ਹੁਣ ਉੱਪਰ ਬਹਿ ਕੇ ਕਿੰਨਾ ਹੀ ਚੰਡੀਗੜ੍ਹ 'ਚ ਬਹਿ ਕੇ ਲੜੀ ਜਾਣ ਜਾਂ ਇਕੱਠੇ ਹੋ ਲੈਣ, ਪੰਜਾਬ ਦੇ ਵਿੱਚੋਂ ਲਗਭਗ ਜਿਹੜਾ ਹੈਗਾ ਸਫਾਇਆ ਹੋ ਚੁੱਕਿਆ। ਇੱਕ ਦੂਜੀ ਤੁਸੀਂ ਸਾਡੀ ਪਾਰਟੀ ਦੀ ਗੱਲ ਕੀਤੀ ਹੈ, ਜੇ ਸਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਸਭ ਤੋਂ ਸਾਡੇ ਸੀਨੀਅਰ ਲੀਡਰ ਸੀ ਜਿਨ੍ਹਾਂ ਨੇ ਅਸਤੀਫਾ ਦਿੱਤਾ, ਉਹਨਾਂ ਦਾ ਬੇਟਾ ਜਿਹੜਾ ਕਿ 2 ਵਾਰ ਵਜ਼ੀਰ ਰਹਿ ਚੁੱਕਿਆ, 4 ਵਾਰੀ MLA ਹੈ ਔਰ ਹੁਣ ਵੀ MLA ਹੈਗਾ, ਅਤੇ ਉਹ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਰਿਹਾ, ਉਹਨਾਂ ਨੇ ਸਿਹਤ ਦੇ ਪੱਖੋਂ ਜਿਹੜਾ ਅਸਤੀਫਾ ਦਿੱਤਾ। ਬ੍ਰਹਮਪੁਰਾ ਸਾਹਿਬ ਨੇ ਵੀ ਕੱਲ੍ਹ ਜਦੋਂ ਅਸਤੀਫਾ ਦਿੱਤਾ, ਉਹਨਾਂ ਨੇ ਕਿਹਾ ਕਿ ਜਦੋਂ ਰਵਿੰਦਰ ਨੂੰ ਟਿਕਟ ਮਿਲੂਗੀ
ਚੜ੍ਹਦੀ ਕਲਾ ਦੀ ਨਹੀਂ ਮੈਂ ਹਮੇਸ਼ਾ ਅਰਦਾਸ ਕਰਦਾ ਹਾਂ ਟਿਕਟ ਮਿਲੂਗੀ ਉਹਨਾਂ ਨੇ ਕਿਹਾ ਪਾਰਟੀ ਜਿਹਨੂੰ ਵੀ ਟਿਕਟ ਦੇਊਗੀ ਮੈਂ ਉਹਦੇ ਲਈ ਕੰਪੇਅਰ ਕਰੂੰਗਾ ਕਹਿਣਾ ਇਹੀ ਹੁੰਦਾ ਹੈ ਕੁਦਰਤੀ ਗੱਲ ਹੈ ਕਹਿਣਾ ਇਹੀ ਹੁੰਦਾ ਹੈ ਉਹਨਾਂ ਨੇ ਤਾਂ ਜਿਹਨੂੰ ਵੀ ਜੇ ਕਹਿਤਾ ਤਾਂ ਫਿਰ ਤਾਂ ਉਦੋਂ ਵੀ ਵੱਡੀ ਗੱਲ ਹੋ ਗਈ ਜੇ ਤਾਂ ਆਪਦੇ ਬੇਟੇ ਨੂੰ ਛੱਡ ਕੇ ਸੀਮਤ ਹੋ ਜਾਂਦਾ ਚਲੋ ਪਰਿਵਾਰ ਦੀ ਗੱਲ ਪਾਰਟੀ ਨੇ ਤੈਅ ਕਰ ਲਿਆ ਵੀ ਰਵਿੰਦਰ ਨੂੰ ਟਿਕਟ ਦੇਣੀ ਹੈ ਨਹੀਂ ਨਹੀਂ ਮੇਰੀ ਨਾ ਮੈਂ ਤੈਅ ਕਰਨ ਯੋਗ ਰਿਹਾ ਜੀ ਨਾ ਮੈਂ ਇੱਥੇ ਦੱਸਣ ਯੋਗ ਰਿਹਾ ਮੈਂ ਤਾਂ ਇਹ ਬੇਨਤੀ ਕਰਾਂ ਉਹਨਾਂ ਨੇ ਕਿਹਾ ਹੈ ਕਿ ਮੈਂ ਪਾਰਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਦਾ ਔਰ ਜਿਹੜਾ ਵੀ ਪਾਰਟੀ ਜਿਹਨੂੰ ਟਿਕਟ ਦੇਊਗੀ ਮੈਂ ਕੰਪੇਨ ਕਰੂੰਗਾ ਇਸ ਕਰਕੇ ਸਾਡੀ ਪਾਰਟੀ ਦਾ ਇਹਨਾਂ ਦੇ ਨਾਲ ਰਲਾਉਣਾ ਬਹੁਤ ਵੱਡਾ ਡਿਫਰੈਂਸ ਹੈ ਕਿਉਂਕਿ ਆਮ ਆਦਮੀ ਪਾਰਟੀ ਦਾ ਤਾਂ ਹਾਲਾਤ ਅੱਜ ਇਹ ਬਣੇ ਹੋਏ ਆ ਕਿ ਜਿਹੜੇ ਵਿੱਚ ਬੈਠੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਫਿਕਰ ਹੈਗਾ ਕਿ ਇਹ ਇਹ ਸੰਭਲੂਗੀ ਕਿਵੇਂ ਜਾਂ ਇਕੱਠੀ ਕਿਵੇਂ ਤੁਸੀਂ ਕਹਿ ਰਹੇ ਹੋ ਆਪ ਤੇ ਕਾਲੀਆਂ ਨੂੰ ਤਾਂ ਫਰਕ ਹੋ ਆਪ ਤੇ ਕਾਲੀਆਂ ਦਾ ਕੰਪੈਰੀਜ਼ਨ ਨਹੀਂ ਹੋ ਸਕਦਾ ਛੋੜੇ ਬ੍ਰੇਕ ਲਾਣੇ ਬ੍ਰੇਕ ਤੋਂ ਵਾਪਸ ਆਵਾਂ ਕਿ ਆਪ ਵਿੱਚ ਕਿਸ ਦੇ ਦੋਰੇ ਮਾਪਦੰਡ ਹੈ ਇਹ ਸਵਾਲ ਹਜੇ ਬਾਕੀ ਹੈ ਖਬਰੇ ਤੋਂ ਵਾਪਸ ਆ ਕੇ ਪੁੱਛਣਾ ਜ਼ਰੂਰ ਹੈ ਆਪ ਨੂੰ ਇਕੱਠਾ ਕਰਨ ਦੇ ਕੋਸ਼ਿਸ਼ਾਂ ਵਿੱਚ ਕੌਣ ਦੋਰੇ ਮਾਪਦੰਡ ਅਪਣਾ ਰਿਹਾ ਰਿੰਪਲ ਮਿੱਡਾ ਆਮ ਆਦਮੀ ਪਾਰਟੀ ਦੇ ਘਰੇ ਕਲੇਸ਼ ਪਿਆ ਹੋਇਆ ਬਹੁਤ ਚਿਰਾਂ ਤੋਂ ਕਲੇਸ਼ ਪਿਆ ਹੋਇਆ ਪਰ ਇਲਜ਼ਾਮ ਤੁਹਾਡੀਆਂ ਵੱਡੀਆਂ ਪਾਰਟੀਆਂ 'ਤੇ ਲੱਗਦਾ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਕਾਂਗਰਸ ਦੋਨੋਂ ਪਾਰਟੀਆਂ ਹੀ ਨਹੀਂ ਚਾਹੁੰਦੀਆਂ ਕਿ ਆਮ ਆਦਮੀ ਪਾਰਟੀ ਜਿਹੜਾ ਵਜੂਦ ਇੱਥੇ ਬਣਿਆ ਉਹ ਰਵੇ ਦੇਖੋ ਕੇ ਪੀ ਜੀ ਇਹ ਤਾਂ ਤੁਸੀਂ ਗੱਲ ਦੇ ਜਿਹੜੇ ਸ਼ਬਦਾਂ ਦਾ ਇਸਤੇਮਾਲ ਕੀਤਾ ਆਪਣੇ ਅਜੀਬ ਲੱਗਦੇ ਨੇ ਇਸ ਕਰਕੇ ਅਜੀਬ ਲੱਗਦੇ ਨੇ ਕਿ ਅਸੀਂ ਇਹ ਕਹਿੰਦੇ ਹਾਂ ਕਿ ਜਿਹੜਾ ਇਹ ਜਿਹੜਾ ਜਿੰਨਾ ਵੀ ਕਾਟੋ ਕਲੇਸ਼ ਪਿਛਲੇ ਸਮੇਂ ਦੇ ਵਿੱਚ ਜਦੋਂ ਦਾ ਸ਼ੁਰੂ ਹੋਇਆ ਹੈ ਅਸੀਂ ਉਸ ਦੇ ਉੱਤੇ ਜੋ ਆਪਣੇ ਤੌਰ ਦੇ ਉੱਤੇ ਸੋਚਦੇ ਹਾਂ ਕਿ ਅਸੀਂ ਕੀ ਲੈਣਾ ਇਹ ਇਹਨਾਂ ਦੀ ਪਾਰਟੀ ਦਾ ਇੱਕ ਅੰਦਰੂਨੀ ਮਸਲਾ ਹੈ ਇਹ ਰੁੱਸਣ ਮੰਨਣ ਲੜਨ ਜੋ ਮਰਜ਼ੀ ਕੀ ਲੈਣਾ ਵਿਰੋਧੀ ਦਰ ਦੇ ਆਗੂ ਨੂੰ ਕੁਰਸੀ ਮਿਲਦੀ ਹੈ ਤੁਸੀਂ ਕੋਠੀ ਨਹੀਂ ਦਿੰਦੇ ਮੈਂ ਤੁਸੀਂ ਕੀ ਲੈਣਾ ਫਿਰ ਵੀ ਤੁਸੀਂ ਨਹੀਂ ਨਹੀਂ ਕੋਠੀ ਦਿੰਨੀ ਆ ਦਿੱਤੀ ਹੋਈ ਆ ਅੱਛਾ ਗੱਲ ਇਹ ਹੈ ਕਿ ਇਹ ਜਿਹੜੀ ਗੱਲ ਹੈ ਜਦੋਂ ਰੁੱਸਣ ਮਨਾਉਣ ਤੋਂ ਪਰੇ ਹੋ ਜਾਵੇ ਬਾਹਰ ਚਲੀ ਜਾਵੇ ਔਰ ਇਹ ਇੰਨਾ ਜਿਹੜਾ ਜਲੂਸ ਆਪਣਾ ਕੱਢ ਲੈਣ ਜਿਹੜਾ ਰਾਜਨੀਤਿਕ ਜਿਹੜੇ ਕਰੈਕਟਰਸ ਹੁੰਦੇ ਨੇ ਜਿਹੜੇ ਇੱਕ ਕਿਰਦਾਰ ਹੁੰਦੇ ਨੇ ਔਰ ਲੋਕ ਉਹਨਾਂ ਨੂੰ ਵੀ ਜਦੋਂ ਇਸ ਕਦਰ ਜਿਹੜਾ ਇਹ ਡੇਗ ਦੇਣ ਔਰ ਉਹ ਜਿਹੜਾ ਇੱਕ ਅਸਤਿਤਵ ਵੀ ਪੂਰੇ ਰਾਜਨੀਤਿਕ ਲੋਕਾਂ ਦਾ ਇਹ ਧੁੰਦਲਾ ਕਰਨ ਦੀ ਕੋਸ਼ਿਸ਼ ਕਰਨ ਉਦੋਂ ਗੱਲ ਸਾਰੀਆਂ ਪਾਰਟੀਆਂ ਦੇ ਆਗੂ ਨੂੰ ਕਰਨੀ ਪੈਂਦੀ ਹੈ ਵੀ ਕੀ ਕਰ ਰਹੇ ਨੇ ਦੇਖੋ ਗੱਲ ਜਿੱਥੇ ਤੱਕ ਸੁਖਪਾਲ ਸਿੰਘ ਖਹਿਰਾ ਔਰ ਇਹਨਾਂ ਦੇ ਦੂਜੇ ਗਰੁੱਪ ਦੀ ਗੱਲ ਕਰੀਏ ਜਿੱਥੇ ਸੁਖਪਾਲ ਸਿੰਘ ਖਹਿਰਾ ਉਹ ਆਪਣੀ ਜਿੱਦ 'ਤੇ ਆਪਦੀ ਈਨ ਮਨਾਉਣ 'ਤੇ ਲੱਗੇ ਹੋਏ ਨੇ ਔਰ ਉਹ ਮੈਨੂੰ ਲੱਗਦਾ ਕਿ ਇਹਨਾਂ ਤੋਂ ਈਨ ਮਨਾ ਕੇ ਛੱਡਣਗੇ ਔਰ ਦੂਸਰੇ ਪਾਸੇ ਜਿਹੜਾ ਇਹਨਾਂ ਨੇ ਆ ਜਿਹੜਾ ਨਵਾਂ ਪੁਸ਼ਕਣਾ ਦੇ ਹਿਸਾਬ ਨਾਲ ਕਹਿ ਰਹੇ ਹਾਂ ਵੀ ਸੁਖਪਾਲ ਸਿੰਘ ਖਹਿਰਾ ਤੁਹਾਡੀ ਪਾਰਟੀ ਲੰਬਾ ਸਮਾਂ ਰਹੀ ਹੈ ਇਸ ਕਰਕੇ ਤੁਹਾਨੂੰ ਲੱਗਦਾ ਵੀ ਈਨ ਮਨਾ ਲੈਣਗੇ ਮੈਂ ਤੁਹਾਨੂੰ ਗੱਲ ਮੈਨੂੰ ਪੂਰੀ ਕਰਨ ਦਿਓ ਵੇਖੋ ਤੁਹਾਡੀ ਆਹ ਗੱਲ ਦਾ ਬਹੁਤ ਵਧੀਆ ਜਵਾਬ ਆਏਗਾ ਉਹ ਇਹ ਹੈ ਕਿ ਜਿਹੜੀ ਜਿਹੜਾ ਇਹਨਾਂ ਦਾ ਗੱਲ ਚੱਲ ਰਹੀ ਹੈ ਜਿਵੇਂ ਇਹ ਹੁਣ ਹੱਥ ਵਿਛਾ ਕੇ ਉੱਚੀ ਉੱਚੀ ਰੌਲਾ ਪਾ ਕੇ ਸਰਦਾਰ ਭਗਵੰਤ ਸਿੰਘ ਮਾਨ ਚੀਮਾ ਸਾਹਿਬ ਇਹ ਸਾਰੇ ਲੱਗੇ ਨੇ ਕਿ ਅਸੀਂ ਤਿਆਰ ਹਾਂ ਅਸੀਂ ਰੁੱਸੇ ਨੂੰ ਮਨਾ ਲਵਾਂਗੇ ਅਸੀਂ ਦੋਨੋਂ ਹੱਥ ਫੈਲਾ ਚੁੱਕੇ ਹਾਂ ਅਸੀਂ ਇਕੱਠੇ ਹੋ ਰਹੇ ਹਾਂ ਔਰ ਇਹ ਉਹਨਾਂ ਨੂੰ ਇੱਕ ਤਰੀਕੇ ਨਾਲ ਆਪਣੇ ਜਿਹੜੇ ਜਾਲ 'ਚ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪਰ ਉਹ ਕਾਗ ਹੈ ਤੁਸੀਂ ਗੱਲ ਕੀਤੀ ਕਾਂਗਰਸ ਪਾਰਟੀ 'ਚ ਰਹੇ ਹੈ ਉਹ ਕਾਂਗਰਸ ਪਾਰਟੀ 'ਚ ਨਹੀਂ ਉਹ ਅਕਾਲੀ ਦਲ 'ਚ ਵੀ ਰਹੇ ਹੈ ਔਰ ਉਹ ਜਿਹੜਾ ਇਸ ਗੱਲ ਦਾ ਤਜਰਬਾ ਰੱਖਦੇ ਹੈ ਕਿ ਇਹ ਜਿਹੜਾ ਉਹਨਾਂ ਵੱਲ ਜਿਹੜਾ ਜਾਲ ਸਿੱਟਿਆ ਗਿਆ ਇਸ ਉਹ ਜਾਲ 'ਚ ਫਸਣ ਵਾਲੇ ਨਹੀਂ ਹੈ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਬਰਾੜ ਸਾਹਿਬ ਨੇ ਕਿਹਾ ਜਿਹੜੀਆਂ ਇੱਛਾਵਾਂ ਨੇ ਔਰ ਉਹ ਇੱਛਾਵਾਂ ਸੁਪਰੀਮੋ ਬਣ ਕੇ ਰਹਿਣ ਦੀਆਂ ਨੇ ਅਤੇ ਉਹ ਜਿਹੜੀ ਹੈ ਇਹ ਇੱਥੇ ਇਹਨਾਂ ਦੇ ਹੁੰਦਿਆਂ ਉਹਨਾਂ ਨੂੰ ਸੁਪਰੀਮੋ ਸਿਆਸਤ ਦੀ ਰਵਾਇਤ ਇਹ ਕਹਿੰਦੀ ਹੈ ਸਿਆਸਤ ਦੀ ਰਵਾਇਤ ਇਹ ਕਹਿੰਦੀ ਹੈ ਕਿ ਸੁਖਪਾਲ ਸਿੰਘ ਖਹਿਰਾ ਆਪਦੀਆਂ ਮੰਗਾਂ ਬਣਾ ਕੇ ਛੱਡਣਗੇ ਮੈਂ ਮੰਗਾਂ ਦੀ ਗੱਲ ਮੈਂ ਕਿਹਾ ਉਹ ਆਪਣੀ ਸੁਪਰੀਮੋ ਰਹਿਣ ਵਾਲੀ ਈਨ ਮਨਾ ਕੇ ਛੱਡਣਗੇ ਮੈਨੂੰ ਏਦਾਂ ਲੱਗਦਾ ਠੀਕ ਹੈ ਦੇਖੋ ਜਾਲ ਨਹੀਂ ਸੁੱਟਿਆ ਅਸੀਂ ਤਾਂ ਦਿਲੋਂ ਏਕਤਾ ਕਰਨੀ ਚਾਹੁੰਦੇ ਹਾਂ ਤਾਂ ਕਿ ਪੰਜਾਬ ਦਾ ਭਲਾ ਕਰ ਸਕੀਏ ਪੰਜਾਬ ਦੀ ਭਲਾਈ ਹੋਵੇ ਉਹਦੇ ਵਿੱਚ ਠੀਕ ਹੈ ਮੈਂ ਜਿੱਦਾਂ ਸੁਣਾ ਵਾਪਸ ਆਉਂ ਕਰਦਾ ਮੁਹੰਮਦ ਖਾਲਿਦ ਜੀ ਭਗਵੰਤ ਮਾਨ ਹਰੀ ਕਹਿੰਦੇ ਆ ਮੀਡੀਆ ਨੂੰ ਕਹਿੰਦੇ ਆ ਸਵਾਲ ਸੁਣ ਲਿਓ ਪੂਰਾ ਤੁਸੀਂ ਉਹ ਕਹਿੰਦੇ ਆ ਕਿ ਖਹਿਰਾ ਤੜਾ ਮਾਨ ਤੜਾ ਨਾ ਕਹੋ ਪੰਜਾਬ ਤੜਾ ਕਹੋ ਅਤੇ ਜਦੋਂ ਸੁਖਪਾਲ ਸਿੰਘ ਖਹਿਰਾ ਨਾਲ ਗੱਲ ਹੁੰਦੀ ਹੈ ਸੁਖਪਾਲ ਸਿੰਘ ਖਹਿਰਾ ਕਹਿੰਦਾ ਮੈਨੂੰ ਰੁੱਸੇ ਨਾ ਕਹੋ ਬਾਗੀ ਕਹੋ ਇਹਦਾ ਮਤਲਬ ਹੈ ਕੀ ਹੈ ਨਹੀਂ ਨਹੀਂ ਇੱਦਾਂ ਹੈਗਾ ਕਿ ਜਿਹੜੀਆਂ ਇਹ ਐਕਟੀਵਿਟੀਜ਼ ਚੱਲ ਰਹੀਆਂ ਜਿਵੇਂ ਕਿ ਰੁੱਸਿਆਂ ਨੂੰ ਮਨਾਉਣਾ ਜਾਂ ਇਕੱਠੇ ਹੋਣ ਦੀ ਜਿਹੜੀ ਗੱਲ ਹੈ ਇਹਦੇ ਵਿੱਚ ਦੋ ਚੀਜ਼ਾਂ ਮੈਂ ਐਡ ਕਰੂੰਗਾ ਉਸ ਤੋਂ ਬਾਅਦ ਅੱਗੇ ਚੱਲੂੰਗਾ ਪਹਿਲੀ ਚੀਜ਼ ਤਾਂ ਹੈਗੀ ਅੱਜ ਹੀ ਸੁੱਚਾ ਸਿੰਘ ਛੋਟੇਪੁਰ ਨੇ ਕਿਹਾ ਕਿ ਮੈਨੂੰ ਸੈਂਟਰਲ ਲੀਡਰਸ਼ਿਪ ਨੇ ਯਾਨੀ ਸੰਜੇ ਸਿੰਘ ਨੇ ਅਪਰੋਚ ਕੀਤਾ ਸੀਗਾ ਮੈਨੇ ਉਹਨਾਂ ਨੂੰ ਕਿਹਾ ਵੀ ਭਾਈ ਪਹਿਲਾਂ ਮੇਰੇ ਉੱਪਰ ਜਿਹੜੇ ਇਲਜ਼ਾਮ ਲਾਏ ਸੀਗੇ ਉਹਨਾਂ ਦਾ ਕੀ ਨਿਪਟਾਰਾ ਕਰੋ ਤੁਸੀਂ ਮਾਫ਼ੀ ਮੰਗੋ ਕਿ ਮੇਰੇ ਕੋਲ ਇਲਜ਼ਾਮ ਗਲਤ ਸੀਗੇ ਔਰ ਮੈਨੂੰ ਗਲਤ ਕੱਢਿਆ ਗਿਆ ਸੀਗਾ ਉਸ ਤੋਂ ਬਾਅਦ ਅੱਗੇ ਤੁਰਾਂਗੇ ਨੰਬਰ ਇੱਕ ਨੰਬਰ ਦੋ ਜਿਹੜਾ ਖਹਿਰਾ ਸਾਹਿਬ ਨੇ ਕਿਹਾ ਹੈ ਕਿ ਇਹਦੇ ਵਿੱਚ ਲੀਡਰ ਆਫ ਆਪੋਜੀਸ਼ਨ ਦਾ ਮਸਲਾ ਹੀ ਕੋਈ ਨਹੀਂ ਹੈ ਅੱਜ ਹੀ ਕੰਵਰ ਸੰਧੂ ਨੇ ਕਿਹਾ ਕਿ ਲੀਡਰ ਆਫ ਆਪੋਜੀਸ਼ਨ ਨੂੰ ਦੁਬਾਰਾ ਇਲੈਕਟ ਕਰੋ
मतलब लड़ाई तो उत्थे शुरू हुई है, लड़ाई तो लीडर ऑफ अपोजिशन तो जिस वेले हटाया गया लड़ाई तो उत्थे शुरू हुई है। तीसरी चीज यह हैगी है कि जिहड़ी गल इत्थे हुई है कि जिन्हें भी बंदे इलेक्शन लड़े सीगे ईवन जिहड़े एम पी बने भी सीगे उन्हां विचों भी आम आदमी पार्टी दे नाल किन्ने हैगे हैं ये चीज़ भी ये मतलब बड़ी सीरियस चीज़ है किसी भी पोलीटल पार्टी वास्ते। बेशक पोलीटल पार्टी बहुत पुरानी नहीं है लेकिन जब आप कहे कि आम आदमी पार्टी के सारे इकट्ठे हो के एक यूनिटी का फेस सामने लैके आएंगे इलेक्शन बड़ा नेड़े है बहुत दूर नहीं है उस इलेक्शन तो पहला ये इकट्ठे हो जाएंगे ये एक बड़ी मिरैकल होएगी क्योंकि जिहड़ी सेंट्रल लीडरशिप है वो अपना जिहड़ा हैगा क्लचिज छड़ना नहीं चाहती और जिहड़ी स्टेट दे विच कुछ हैगे वो कहते भी सानू बिल्कुल इंडिपेंड करो सानू नोशनली तुहाडे नाल होवांगे असीं आम आदमी पार्टी का हिस्सा होवांगे अदरवाइज असीं अटोनमस ते इंडिपेंडेंट यूनिट होवांगे पंजाब दे वो चीज़ पॉसिबल है। इन्हां दी एकता होण ते शक लगदा मैनू इह लग रहा है कि जिवें जिवें अगे वधदे जाणगे और कंसीड करदे चले जाऊगी पार्टी खेड़े दियां मंगां होर वधदियां चलिया जाणगियां जिहदे नाल की होएगा अल्टीमेटली वो जिहड़े हैगा एक जगह ते कंप्रोमाइजिंग फॉर्मूले ते नहीं आ पाउणगे नहीं आ पाउणगे। जिदा सिंह एक तुसीं बड़ी महत्वपूर्ण गल कही सी पहले सैगमेंट दे विच कि सुखपाल सिंह खैरा नूं प्रधान बनाया जाएगा मीटिंग दे विच एक गलबात चली नहीं जाया गा नहीं मैं क्या फिर की किया सी मैं ये किया सी जदों जिहड़ियां अंदर गल्लां होईयां सी ना हर एक दोनों पासियां तों अपनी अपनी रखी गई सी प्रपोजल पे आ इदां कर लो इस तरह कर लो इस तरह कर लो ये मतलब कमर संधु जी की तरफों ये जिहड़ियां गल्लां आईयां सीगियां वो ये सीगियां भई जिहदे विच बाकी गल्लां दे नाल दो चीज़ां ये भी सीगियां कि जिहड़े एन आर आई दे अहुदे आ एन आर आई दा जिहड़ा संगठन है उसी बनावांगे ते नाल खैरा जी नूं प्रधान बना दिओ मतलब जिदा शर्तां मतलब जिहड़ियां कि अंदरलियां गल्लां सी लीक नहीं सी करनियां इन्हां ने बाकी लीक करतियां बाहर आके कॉन्फ्रेंस करके नहीं सहमति नहीं सी सहमति नहीं होई असीं इह सारियां गल्लां नहीं एन आर आई क्यों मंगदे पए सी मैं दसदा उहदे बारे वी जिहड़ियां सारियां गल्लां जिहड़ियां दोनों पासों रस्सियां गईयां सी ना असीं अपने अपने एम एल ए दे नाल ते असीं अपनी कोर कमेटी च करनियां सीगियां इन्हां ने जिहड़ी पी ए सी कहिंदे आ उहदे विच करनियां सीगियां असीं लीक नहीं सी करनियां बाहर आके दोनों ने कहा सी असीं मीडिया नूं अजे उहदे बारे कुछ नहीं दसणा की गल्लां मत होईयां हुण इन्हां ने प्रेस कॉन्फ्रेंस करके सारा कुछ ही दसदा जो बठिंडे भी कॉन्फ्रेंस हुई भी खैरा साहब ने कहा मैनू अग उदों लगी जो इन्होंने एल ओ पी का करता जे वो गल भी आपकी पार्टी वालों एन आर आई विंग देखते हो चंजी बराड़ एन आर आई विंग मगर क्यों भजदे सारे के बी जी गल्लां करन वालियां नहीं पर हुण इह मौका ऐसा है करनियां भी पैणियां मैं जदों पहली वारी गया तो उत्थे इक लिफाफा कल्चर चलदा ते उत्थे जिहड़े पुराने 30-40-35 साल दे भी साडे पुराने लीडर भी बैठे है ते आम जनता भी विच बैठी सी ते जदों मैं स्टेज तों अनाउंस कीता कि पार्टी कोल एक भी रुपया कदे एन आर आईआं दा जमा नहीं होया जे किसी ने पैसे जाति तौर पर किसी नूं दित्ते आ जां देणे आ तां सानूं कोई इतराज़ नहीं पर जे कोई पार्टी के नाते पैसे मंगे जां कट्ठे करे तां इस च पार्टी जां असीं कोई जिम्मेवार नहीं ते लोक एक दूजे वन्नी कुसर-मुसर कर रहे सी ते देख रहे सी और जदों उत्थे एक लिफाफा कल्चर दा जदों बाद च सन्मानित करदे ते नाल लिफाफे भी फड़ाउंदे आ ते मैं उस चीज़ नूं डिनाई जदों कीता ते उह सारे एक वक्खरियां नज़रां नाल मैनूं देखण लग गए कि यार इस किस्म दे भी लीडर हुंदे आ कि जिहड़े पैसिआं नूं डालरां नूं ना करी जांदे आ तो दूजे पासे सी खैरा साहब इन्हां दी लड़ाई जिहड़ी आ ना पिछों ही शुरू होई सी मैं दस दिया इन्हां दे एल ओ पी दे लहदा होण तों भी पहलां खैरा साहब 3-4 वारी बाहर गए है वह पैसे किवें आए है वह तो मैं बाद च खुलासा करांगे जिद्दन कितें सबूत मिल गए जिथे गुरुद्वारा एक मिनट मैं खैर मैं तुहानूं संघेड़ा साहब मैं कोई दोष नहीं दिंदा साढ़े भरा ही लुट्टी दे है साढ़े ही पैसे है और साढ़े वो गरीबां ते लगन ते ज्यादा बैटर है मैं ना किसे लीडर ते साढ़े तां अकाउंट च खाते चोंदे रहे आ नहीं वो अकाउंट भी नहीं थोड़े साफ होए ना आपां वही आ जांगे संघेड़ा साहब सहनो से गुरुद्वारा साहब और होर 4-5 थाई बाहर ना टोकरियां रखियां गई जिथे जिथे इन्हें खैरे ने जाना सी ते टोकरी दे विच जिथे गोलक दे विच पैसे मत्था टेकदे सी लोक ते इहदे च वक्खरे लिफाफे ते डालर सुट्टदे सी पैसे उत्थों सारे गुरुद्वारां च जिन्ने 3-4 थाई उन्हां दा प्रोग्राम सीगा एक दिन दा जदों बंदा कोई साडा सीगा जानकार उहने दस्सिया उह सारे दे पैसे इकट्ठे करके उत्थे ही छड्ड के आ गया बाद च पार्टी च आ के इत्थे रौला वी पिया वी जे इन्ने पैसे इकट्ठे होए सी उह किथे गए बाद च पैसे मंगाए कि उत्थे एडजस्ट कीते जां की आ उह असल दी बाद दा विशा पर मेरी बेनती हैगी जिहड़ा एन आर आई मंगया है कमर संधु साहब ने जां खैरा साहब ने
इको ही गल है कि डालर की चमक बहुत है क्योंकि एन आर आई भरावान ने इन्ना क पानी वगू पैसा बहाया आम आदमी पार्टी से आई एस आई तिकर से दूजे यूके दल्ला सारिया थोड़े रिपब्लिक चैनल के थ्रू वह भी आ गई पर साढ़े भरावान ने पैसा बहाया मैं तो एक बेनती करूंगा कि डालर के लालची फिर भी हो सकते हैं सारे कोई भी पार्टी का लीडर हो सकता है मैं थोड़ा नहीं मैं सारे दिन पार्टियां ले लैना संघेड़ा साहब कोई वाला तुम मैं एन आर आई भरावान को बेनती करूंगा जे कोई पैसे खर्चने आपके पिंड के स्कूल से खर्चो आपके पिंड के गरीबों के बच्चों की पढ़ाई से खर्चो जे कोई गरीब बच्चा जिन्होंने दवाई नहीं ले सकता आपके पिंड के बंदे रही खर्चो कह रहे हो कि पॉलिटिकल पार्टियां तो एन आर आई पैसा ना लावे जो सा कानून भी नहीं इजाजत दिंदा तो फिर क्यों लाउण दूजी गल आ जिम्मे जो आम आदमी पार्टी च लुट हुई है आ तीन चार तक कोर्ट च केस होए पे जे पैसे आ कुछ आ देखो मैं इस गल नूं डिनाई करदा आ बिल्कुल खहरा साहब ने इदा नहीं किया खहरा साहब साडे सत्कारयोग एम एल ए हैगे आ ठीक है साढ़े डिफरेंस जा गया मतलब यही भी उन्होंने चिकड़शाली की जाए कोई किसी ने टोकरी नहीं रखी ना वो इदा पैसे लैके आए हैं ना आम आदमी पार्टी ने इदा पैसे लेंदे आ प्रोपर चैनल राही पैसे आए हैं थोड़ी सरकार भाईवाल सरकार है तुम इनकुआरी करा लो सेंटर च बीजेपी की सरकार है किसी की भी गल सा कोई केस कुछ नहीं इदा का चलता है आप किस के दोहरे मापदंड है यह दोहरे मापदंड वाला सवाल जो उठ खड़ा होया इस चर्चा करनी बनती है ब्रेक तो वापस आवान के एन आर आई का जो सवाल उठता तो फिर आम आदमी पार्टी के उत्ते सवाल बहुत सारे उठते हैं उन्होंने सवालों के जवाब लेने लाजमी है जगतार संघेड़ा खुद एन आर आई विंग देखते रहे आम आदमी पार्टी वालों इन्हों ज़्यादा वधिया तरीके दस सकते हैं चंजी बराड़ भी एन आर आई विंग देखते हैं ये बेहतर तरीके दस सकते हैं पर इल्जाम है इल्जामों का सबूत कौन देगा ब्रेक तो वापस आ गया कि आप इकट्ठा करने की कोशिशों में कौन दोहरे मापदंड अपना रहा चंजी बराड़ फटाफट अपनी गल को की कहना चाह रहे असी देखो एक चैनल बनाया सगा मैं इस कोई शक नहीं है एन आर आई वीर ने बहुत मेहनत की बहुत फंड दिते आई वुड से बट असी प्रोपर चैनल राही साडे फंड आया आ मैं बस इन्ना ही कंक्लूड संघेड़ा साहब ਤੁਸੀਂ ਜਿਹੜਾ ਉਸ ਵੇਲੇ ਫੰਡ ਰੇਜ਼ਿੰਗ ਕਮੇਟੀ ਦਾ ਡਾਕੂਮੈਂਟ ਟਿੱਪਣੀ ਲੈ ਲਵਾਂ ਅਕਾਲੀ ਦਲ ਦਾ ਟਿੱਪਣੀ ਲੈ ਲਵਾਂ ਕੋਰਪੋਰੇਟ ਹੋ ਰਹੀ ਸੀ ਤਾਂ ਕਰਕੇ ਮੈਂ ਇਹ ਗੁਸਤਾਖੀ ਕਰ ਗਿਆ ਗੱਲ ਇਹ ਹੈ ਕਿ ਜਿਸ ਵੇਲੇ ਇਹਨਾਂ ਨੇ ਇੱਕ ਫੰਡ ਰੇਜ਼ਿੰਗ ਕਮੇਟੀ ਬਣਾਈ ਉਹਦਾ ਚੇਅਰਮੈਨ ਬਣਾਇਆ ਡਾਕਟਰ ਮਨੀਸ਼ ਰਾਏਜਾ ਦਾ ਔਰ ਜਿਹੜੇ ਪ੍ਰਹਾਰ ਸਾਹਿਬ ਦੋਨਾਂ ਨੂੰ ਫੰਡ ਰੇਜ਼ਿੰਗ ਕਮੇਟੀ ਦਾ ਜੀ ਡਾਲਰ ਇਕੱਠੇ ਕਰਨ ਲਈ ਉਹਨਾਂ ਨੂੰ ਜਦੋਂ ਚੇਅਰਮੈਨ ਕੋ ਚੇਅਰਮੈਨ ਬਣਾਇਆ ਗਿਆ और उन्होंने अखीर दे विच जदों पार्टी तो अड होए उन्होंने ये गल कही कि जेड़े भी उत्थों पैसे जदों कट्ठे किए जाते सन और सानू उत्थों दे जेड़े एन आर आई भरा सन उन्होंने ये दस के कि असी पंजाब दे भले दे लई बहुत वड्डा कोई अंदोलन छिड़न जा रहे हैं और इसलिए सानू पैसों दी लोड़ है और ओह पैसे रिंपल बेटा तुहानू दोनों पार्टी नू दर्द हो रहा है कि एन आर आई ने तुहाडी मदद नहीं की क्योंकि प्रोपर चैनल राही दियो सीधा आके पिंड खर्चो जां प्रोपर चैनल राही दियो मॉनिटरिंग देखो पार्टी नूं पुछण दा तुहाडा हक है कि थोड़ा पैसा कितने खर्च होया बिल्कुल ना लिफाफे पर दियो किसी नूं सारे अपनी कानून कहिंदा है एन आर आई सीधा फंड दे नहीं सकदी जो साडे देश दा कानून कहिंदा है विंगे टेढ़े ढंग नाल ही दिंदे आ ते जे विंगे टेढ़े ढंग नाल है तां समझ लो दो नंबर दा ही होके आउंदा इस करके मैं मेरी बेनती सुन लियो मैं ये कहूंगा कि हर एन आर आई दा पिंड आपदे अकाउंट है पिंड वाले बैंक च खाता चलदा है पिंड दे विचों पंज बंदे आइडेंटीफाई कर लो कि इन्हां दे असीं बच्चे पढ़ाने हैं इस बजुर्ग नूं असीं दवाई दवानी है या इस बारी स्कूल दा कमरा ठीक करना है या आ करना है मैं ये बेनती करूंगा कि जिथों कम असलीयत दे विच सीधे पैसे आपदी मॉनिटरिंग दे विच लाउण ਜਿਵੇਂ ਖਹਿਰਾ ਸਾਹਿਬ ਵਰਗੇ ਨੇ ਟੋਕਰੀਆਂ ਰੱਖ ਕੇ ਪੈਸੇ ਇਕੱਠੇ ਕੀਤੇ ਇਹ ਮੰਨਣ ਤੇ ਭਵੇਂ ਨਾ ਮੰਨਣ ਇਹ ਤਾਂ ਸਾਰੀ ਦੀ ਸਾਰੀ ਸਬੂਤ ਹੈਗੇ ਆ ਜਿਹੜਾ ਪ੍ਰਹਾਰ ਦੀ ਗੱਲ ਕਰਦੇ ਤਾਂ ਕਹਿੰਦੇ ਕੇਸ ਨਹੀਂ ਨਾ ਹੋਏ ਹੁਸ਼ਿਆਰਪੁਰ ਕੋਰਟ ਦੇ ਵਿੱਚ ਕੇਸ ਹੋਇਆ ਉਹਨੇ ਇੱਕ ਨੰਬਰ 'ਚ ਪੈਸੇ ਦਿੱਤੇ ਵਿਚਾਰੇ ਨੂੰ ਟਿਕਟ ਵੀ ਨਹੀਂ ਦਿੱਤੀ ਇੱਕ ਗੱਲ ਖਹਿਰਾ ਸਾਹਿਬ ਇੱਕ ਗੱਲ ਦਾ ਜਵਾਬ ਦੇ ਦੇਣ ਮੈਂ ਤਾਂ ਚਲੋ ਫਿਰ ਰੁਕ ਗਿਆ ਸੀਗਾ ਇਹ ਇਹਨਾਂ ਦੇ ਦੂਜਾ ਸੰਘੇੜਾ ਸਾਹਿਬ ਦੇ ਦੇਣ ਖਹਿਰਾ ਸਾਹਿਬ ਨੇ ਕਿਹਾ ਵੀ ਪੈਸੇ ਲੈ ਕੇ ਟਿਕਟਾਂ ਵੇਚੀਆਂ ਗਈਆਂ ਤੇ ਹੁਣ ਜੇ ਪੈਸੇ ਲੈ ਕੇ ਵੇਚੀਆਂ ਗਈਆਂ ਉਸ ਬੰਦੇ ਨੂੰ ਤੁਸੀਂ ਵਿਚਰ ਲਾ ਰਹੇ ਹੋ ਕਿਹੜੇ ਕਿਹੜੇ ਅੱਜ ਕੱਲ੍ਹ ਦੀ ਪਾਰਟੀ ਹੈ ਮੁਹੰਮਦ ਖਾਲ ਇੱਕ ਮਿੰਟ ਜਦਾਰ ਸੰਘੜਾ ਮੈਨੂੰ ਇੱਕ ਮਿੰਟ ਦਾ ਜਵਾਬ ਤਾਂ ਦੇ ਲੈਂਦੇ ਹੋ ਨਾ ਹੁਣ ਇਹ ਨਹੀਂ ਗੱਲ ਹੈਗੀ ਇਦਾਂ ਹੁਣ ਉਹਨਾਂ ਨੇ ਜਦੋਂ ਵਿੱਚ ਤੁਹਾਡਾ
ਵਿਘਨ ਪੈ ਗਿਆ ਉਹਨਾਂ ਨੇ ਉਹ ਇਲਜ਼ਾਮ ਜਦੋਂ ਕੋਈ ਵੀ ਬੰਦਾ ਬਾਗੀ ਹੁੰਦਾ ਆ ਉਹ ਉਹੀ ਇਲਜ਼ਾਮ ਲਾਉਂਦਾ ਹੁੰਦਾ ਜਿਹੜੇ ਚੋਣਾਂ ਦੇ ਵਿੱਚ ਇਲਜ਼ਾਮ ਹੈ ਤਾਂ ਮਾਫੀ ਮੰਗਣ ਫਿਰ ਜੇ ਗਲਤ ਇਲਜ਼ਾਮ ਲਾਇਆ ਲੋਕਾਂ ਨੂੰ ਉਹਨਾਂ ਨੇ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਵੀ ਇਲਜ਼ਾਮ ਲਾਇਆ ਪਰ ਤੁਸੀਂ ਉਹ ਨਹੀਂ ਮੇਰਾ ਮਾਫੀ ਮੰਗਣ ਦਾ ਇਲੈਕਸ਼ਨ ਵੇਲੇ ਵਿਰੋਧੀ ਪਾਰਟੀਆਂ ਨੇ ਇਹ ਗੱਲਾਂ ਕੀਤੀਆਂ ਸੀਗੀਆਂ ਤੁਸੀਂ ਇੱਕ ਪਾਸੇ ਕਹਿੰਦੇ ਹੋ ਸਾਡੀ ਪਾਰਟੀ ਦਾ ਉਹ ਤਾਂ ਉਹਨਾਂ ਨੇ ਜੁੱਤੀਆਂ ਦੇ ਹਾਰ ਵੀ ਸਾਡੀਆਂ ਐਮਐਲਏ ਦੇ ਗੱਲਾਂ ਪੁਆਤੇ ਆ ਫੇਸਬੁੱਕ ਤੇ ਮੈਂ ਤਾਂ ਬਹੁਤ ਕੀਤਾ ਜਦੋਂ ਪਾਰਟੀ ਤੋਂ ਕਿਸੇ ਵੀ ਪਾਰਟੀ ਤੋਂ ਫੰਡ ਬਾਰੇ ਪੁੱਛਿਆ ਜਾਣ ਤਾਂ ਉਹ ਅੱਖਾਂ ਕੱਟ ਲੈਂਦੇ ਸਾਰੇ ਜਣੇ ਨਹੀਂ ਅਸੀਂ ਨਹੀਂ ਕੱਟਦੇ ਦੇਖੋ ਮੈਂ ਜਦੋਂ ਵੀ ਫੰਡ ਦੀ ਗੱਲ ਹੁੰਦੀ ਹੈ ਮੁਹੰਮਦ ਖਾਲਿਦ ਇਹ ਸਾਰੀਆਂ ਪਾਰਟੀਆਂ ਜਿੰਨੀਆਂ ਵੀ ਰਵਾਇਤੀ ਪਾਰਟੀਆਂ ਜਾਂ ਦੇਸ਼ ਦੀਆਂ ਵੱਡੀਆਂ ਪਾਰਟੀਆਂ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਫੰਡਿੰਗ 'ਤੇ ਹੀ ਹਮੇਸ਼ਾ ਸਵਾਲ ਚੁੱਕਿਆ ਆਪਦਾ ਹਿਸਾਬ ਤਾਂ ਕਿਸੇ ਨੇ ਦਿੱਤਾ ਕਦੇ ਦੇਖੋ ਇੱਦਾਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਜ਼ ਹੈ ਉਹ ਇੱਕ ਗੱਲ 'ਤੇ ਇਕੱਠੀਆਂ ਕਿ ਸਾਨੂੰ ਆਰ ਟੀ ਆਈ ਦੇ ਅੰਡਰ ਨਹੀਂ ਲਿਆਉਣਾ ਚਾਹੀਦਾ ਆਰ ਟੀ ਆਈ ਦੇ ਅੰਡਰ ਆ ਜਾਣ ਸਾਰਿਆਂ ਦੇ ਖਾਤੇ 'ਚ ਹੈਗੇ ਖੁੱਲ੍ਹ ਕੇ ਸਾਹਮਣੇ ਆ ਜਾਣਗੇ ਕਿੱਥੋਂ ਫੰਡਿੰਗ ਹੋ ਰਹੀ ਹੈ ਕਿੱਥੇ ਖਰਚ ਹੋ ਰਹੀ ਹੈ ਔਰ ਮੈਂ ਕਹਿੰਦਾ ਅਗਰ ਇਹ ਹੋ ਜਾਵੇ ਤਾਂ ਤੁਹਾਡਾ 90% ਜਿਹੜਾ ਹੈਗਾ ਇਲੈਕਟੋਰਲ ਸਿਸਟਮ ਜਿਹੜਾ ਹੈਗਾ ਸਾਫ਼ ਸੁਥਰਾ ਹੋ ਜਾਏਗਾ ਜਿੱਥੇ ਸਾਰੀਆਂ ਪੋਲੀਟੀਕਲ ਪਾਰਟੀਜ਼ ਇਕੱਠੀਆਂ ਦੂਸਰੀ ਚੀਜ਼ ਇਹ ਹੈਗੀ ਹੈ ਕਿ ਜਿਹੜੀ ਐੱਨ ਆਰ ਆਈ ਫੰਡਿੰਗ ਦੀ ਗੱਲ ਕਰ ਰਿਹਾ ਇਹਦੇ 'ਚ ਕੋਈ ਡਾਊਟ ਨਹੀਂ ਹੈ ਕਿ ਐੱਨ ਆਰ ਆਈ ਜਿਹੜੇ ਹੈਗੇ ਆ ਸਿੱਧੇ ਤੌਰ 'ਤੇ ਫੰਡਿੰਗ ਨਹੀਂ ਕਰ ਸਕਦੇ ਲੇਕਿਨ ਇੱਦਾਂ ਹੈਗਾ ਕਿ ਇਹ ਵੀ ਨਾ ਸੋਚੋ ਕਿ ਆਉਣ ਵਾਲੇ ਇਲੈਕਸ਼ਨ 'ਚ ਵੀ ਪਾਰਟੀਆਂ ਨੂੰ ਉਸੇ ਤਰੀਕੇ ਦੇ ਨਾਲ ਫੰਡਿੰਗ ਹੋਊਗੀ ਜਿਵੇਂ ਪਿਛਲੇ ਇਲੈਕਸ਼ਨ ਦੇ ਵਿੱਚ ਹੋਈ ਹੈ ਕਿਉਂਕਿ ਇੱਕ ਟਾਈਮ ਐਸਾ ਸੀਗਾ ਐੱਨ ਆਰ ਆਈ ਇਹ ਸੋਚਦਾ ਸੀਗਾ ਮਤਲਬ ਸੁਣਨ ਵਾਸਤੇ ਮੈਂ ਕਿੰਨੇ ਪ੍ਰੋਗਰਾਮ ਕੀਤੇ ਆ ਸੁਣਨ ਵਾਸਤੇ ਤਿਆਰ ਹੀ ਨਹੀਂ ਸੀਗੇ ਉਹ ਕਹਿੰਦੇ ਆਮ ਆਦਮੀ ਪਾਰਟੀ ਹੀ ਸਾਡਾ ਭਵਿੱਖ ਹੈ ਪੰਜਾਬ ਵਾਸਤੇ ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਰੱਜ ਕੇ ਸਪੋਰਟ ਕਰਾਂਗੇ ਕੀਤੀ ਵੀ ਹੈ ਫਾਈਨੈਂਸ਼ੀਅਲੀ ਕੀਤੀ ਬਾਕੀ ਜਿੱਥੇ ਤੱਕ ਇਲੈਕਟੋਰਲੀ ਸਵਾਲ ਹੈ ਆਮ ਆਦਮੀ ਜਿਹੜਾ ਐੱਨ ਆਰ ਆਈ ਹੈ ਉਹਨਾਂ ਦੀਆਂ ਇੰਨੀਆਂ ਵੋਟਾਂ ਨਹੀਂ ਹਨ 100 ਤੋਂ ਵੱਧ ਵੋਟਾਂ ਨਹੀਂ ਹਨ ਪੰਜਾਬ ਦੇ ਵਿੱਚ ਅੱਛਾ ਐਤਕੀ ਜਿਹੜਾ ਇਲੈਕਸ਼ਨ ਆਏਗਾ ਉਹਦੇ ਵਿੱਚ ਐੱਨ ਆਰ ਆਈਜ਼ ਨੇ ਦੇਖ ਲਿਆ ਕਿ ਸਾਡਾ ਜਿਹੜਾ ਪੈਸਾ ਗਿਆ ਕਿੱਥੇ ਅਗਰ ਉਹਨਾਂ ਨੇ ਪੈਸਾ ਦਿੱਤਾ ਕਿਆ ਉਹਨਾਂ ਦੀ ਅਕਾਊਂਟੇਬਿਲਿਟੀ ਹੈ ਉਹ ਕਿਆ ਪੰਜਾਬ ਦੇ ਵਿੱਚ ਖਰਚ ਹੋਇਆ ਪੰਜਾਬ ਦੀਆਂ ਯੂਨਿਟ ਨੂੰ ਆਇਆ ਜਾਂ ਸੈਂਟਰ ਦੇ ਵਿੱਚ ਚਲਾ ਗਿਆ ਔਰ ਉਹਦੀ ਉਹ ਕਿਸ ਤਰੀਕੇ ਦੇ ਨਾਲ ਖਰਚ ਹੋਇਆ ਇਸ ਕਰਕੇ ਮੈਨੂੰ ਲੱਗਦਾ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਐੱਨ ਆਰ ਆਈਜ਼ ਤੋਂ ਜੇ ਉਸੇ ਤਰੀਕੇ ਦੇ ਨਾਲ ਡਾਲਰ ਆਉਣਗੇ ਉਹਦਾ ਉਹ ਪੋਸੀਬਲ ਨਹੀਂ ਹੈ ਤੀਸਰੀ ਚੀਜ਼ ਇਹ ਹੈਗੀ ਹੈ ਕਿ ਜਿੰਨੀਆਂ ਵੀ ਪੋਲੀਟੀਕਲ ਪਾਰਟੀਜ਼ ਹੈ ਪੰਜਾਬ ਦੀ ਬਹੁਤ ਵਧੀਆ ਗੱਲ ਹੈ ਕਿ ਐੱਨ ਆਰ ਆਈਜ਼ ਅਗਰ ਪੈਸਾ ਖਰਚ ਕਰਨਾ ਚਾਹੁੰਦੇ ਹੈ ਤਾਂ ਪੰਜਾਬ ਦੇ ਵਿੱਚ ਬਹੁਤ ਵੈਲਫੇਅਰ ਸਕੀਮਸ ਹੈ ਜਿਹਦੇ ਪਰ ਉਹਨਾਂ ਦਾ ਪੈਸਾ ਲੱਗ ਸਕਦਾ ਸਿਰਫ ਪੋਲੀਟੀਕਲ ਪਾਰਟੀਜ਼ ਹੀ ਨਹੀਂ ਹੈ ਪੋਲੀਟੀਕਲ ਪਾਰਟੀਜ਼ ਅਗਰ ਫੰਡਿੰਗ ਰੇਜ਼ ਕਰਦੀਆਂ ਉਹਨਾਂ ਦਾ ਆਪਣਾ ਇੱਕ ਮਕੈਨਿਜ਼ਮ ਹੈ ਉਹ ਪਬਲਿਕ ਡੋਮੇਨ 'ਚ ਹੋਣਾ ਚਾਹੀਦਾ ਪਤਾ ਹੋਣਾ ਚਾਹੀਦਾ ਪੈਸਾ ਕਿੱਥੋਂ ਆਇਆ ਰੈਲੀ ਇੱਕ ਰੈਲੀ ਤੁਸੀਂ ਕਰਾਓ ਕਿੰਨੇ ਕਿੰਨਾ ਪੈਸਾ ਖਰਚ ਹੋ ਜਾਂਦਾ ਉਹ ਪੈਸਾ ਕਿੱਥੋਂ ਆਉਂਦਾ ਕੌਣ ਖਰਚ ਕਰਦਾ ਉਹ 2 ਨੰਬਰ 'ਚ ਹੈ 1 ਨੰਬਰ ਦੇ ਵਿੱਚ ਹੈ ਇਹ ਸਾਰੀਆਂ ਚੀਜ਼ਾਂ ਕਲੀਅਰ ਹੋਣੀ ਚਾਹੀਦੀਆਂ ਪਬਲਿਕ ਡੋਮੇਨ ਦੇ ਵਿੱਚ ਤਾਂ ਪਤਾ ਲੱਗੇ ਮੁਹੰਮਦ ਖਾਲਿਦ ਜੀ ਹੁਣ ਆਮ ਆਦਮੀ ਪਾਰਟੀ ਦੇ ਫੰਡਿੰਗ ਦੀ ਲੜਾਈ ਹੈ ਉਹਦੇ ਹੀ ਲੜਾਈ ਹੈ ਨਹੀਂ ਇਸ ਵੇਲੇ ਜਿਹੜੇ ਹੈਗੇ ਆ ਜਿਸ ਵੇਲੇ ਉਹਦੇ ਦੀ ਲੜਾਈ ਦੇ ਥੱਲੇ ਫੰਡਿੰਗ ਦੀ ਲੜਾਈ ਵੀ ਹੈ ਤੁਸੀਂ ਦੋਨੋਂ ਚੀਜ਼ਾਂ ਨੂੰ ਇਕੱਠੇ ਲੈ ਕੇ ਚੱਲਦੇ ਪਏ ਮੈਂ ਤੁਹਾਨੂੰ ਦੱਸਦਾ ਕਿ ਉਹਦਾ ਬੰਦਾ ਕਿਉਂ ਲੈਂਦਾ ਉਹਦਾ ਇਸ ਕਰਕੇ ਲੈਂਦਾ ਹੈ ਕਿ ਹਰ ਚੀਜ਼ ਦੇ ਉੱਪਰ ਕੰਟਰੋਲ ਹੋਊਗਾ ਇਨਕਲੂਡਿੰਗ ਫੰਡਿੰਗ ਦੇ ਉੱਪਰ ਕੰਟਰੋਲ ਨਹੀਂ ਸਾਡੀ ਇਸ ਕਰਕੇ ਇਸ ਕਰਕੇ ਜਿਹੜਾ ਨਹੀਂ ਮੈਂ ਜਿਹੜਾ ਇਸ ਵੇਲੇ ਲੜਾਈ ਹੈ ਕਿ ਮੈਂ ਪ੍ਰਧਾਨ ਬਣਨਾ ਹੈ ਜਾਂ ਮੈਨੇ ਲੀਡਰ ਆਫ ਆਪੋਜੀਸ਼ਨ ਬਣਨਾ ਹੈ ਜਾਂ ਮੇਰੇ ਅੰਦਰ ਸਾਰਾ ਹੋਣਾ ਚਾਹੀਦਾ ਉਹਦੇ ਪਿੱਛੇ ਜਿਹੜਾ ਹੈਗਾ ਉਹ ਸਾਰਾ ਕੁਝ ਛੁਪਿਆ ਹੋਇਆ ਜਿਹੜਾ ਕਿ ਉਹਦੇ ਨਾਲ ਆਉਂਦਾ ਇਕੱਲੀ ਪ੍ਰਧਾਨਗੀ ਨਹੀਂ ਆਉਂਦੀ ਪ੍ਰਧਾਨਗੀ ਦੇ ਕੁਰਸੀ ਦੇ ਨਾਲ ਹੋਰ ਵੀ ਬਹੁਤ ਕੁਝ ਹੁੰਦਾ ਤੁਹਾਡੇ ਸਵਾਲ ਤੋਂ ਅਸੀਂ ਅੱਗੇ ਤੁਰੇ ਸੀਗੇ ਤੁਸੀਂ ਇਹ ਗੱਲ ਕਹੀ ਸੀ ਕਿ ਅੰਦਰ ਇਹ ਗੱਲ ਹੋਈ ਹੈ ਇੱਕ ਪ੍ਰਧਾਨਗੀ ਦੀ ਇੱਕ ਐੱਨ ਆਰ ਆਈਜ਼ ਦੇ ਵਿੰਗ ਦੀ ਤੁਸੀਂ ਇਹ ਗੱਲ ਕਹੀ ਸੀ ਨਹੀਂ ਚਲੋ ਮੈਂ ਮੇਰਾ ਸਵਾਲ ਤਾਂ ਸੁਣ ਲਓ ਕਿਉਂਕਿ ਇਹਨਾਂ ਨੇ ਮੁਹੰਮਦ ਖਾਲਿਦ ਨੇ ਹੁਣ ਜਿਹੜੀ ਗੱਲ ਕਹੀ ਮੁਹੰਮਦ ਖਾਲਿਦ ਮੁਹੰਮਦ ਖਾਲਿਦ ਗੱਲ ਕਹਿ ਰਿਹਾ ਕਿ ਅਹੁਦੇ ਦੇ ਨਾਲ ਫੰਡਿੰਗ ਦਾ ਇਸ਼ੂ ਜੁੜਿਆ ਹੋਇਆ ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ ਨਹੀਂ ਮੇਰਾ ਮਤਲਬ ਵੀ ਐੱਨ ਆਰ ਆਈ ਵੀਰ ਜਿਹੜੇ ਹੈਗੇ ਆ ਉਹ ਸਿੱਧੇ ਭਲਾਈ ਦੇ ਕੰਮ ਬਹੁਤ ਕਰਦੇ ਆ ਜਿੱਦਾਂ ਬਰਾੜ ਸਾਹਿਬ ਨੇ ਵੀ ਕਿਹਾ ਖਾਲਿਦ ਸਾਹਿਬ ਨੇ ਵੀ ਕਿਹਾ ਜੇ ਉਸ ਸੁਝਾਅ ਦਿੱਤਾ ਐੱਨ ਆਰ ਆਈ ਵੀਰ ਪਹਿਲਾਂ ਹੀ ਇਸ ਤਰ੍ਹਾਂ ਕਰ ਰਹੇ ਆ ਬਟ ਇਸ ਗੱਲ 'ਚ ਮੈਂ ਫਿਰ ਦੁਬਾਰਾ ਰਿਪੀਟ ਕਰਦਾ ਕੋਈ ਸ਼ੱਕ ਨਹੀਂ ਹੈ ਵੀ ਐੱਨ ਆਰ ਆਈ ਵੀਰਾਂ ਨੇ ਬਹੁਤ ਤਕੜੇ ਤੌਰ 'ਤੇ ਆਮ ਆਦਮੀ ਪਾਰਟੀ ਦੀ ਸਪੋਰਟ ਕੀਤੀ ਹੈ ਜਿਹੜਾ ਇੱਕ ਸੈਕਸ਼ਨ ਜਿਹੜਾ ਹੈਗਾ ਸਿਟੀਜ਼ਨ ਜਿਹੜੇ ਹੂ ਆਰ ਨੋਟ ਸਿਟੀਜ਼ਨ ਆਫ ਇੰਡੀਆ ਉਹ ਐੱਨ ਆਰ ਆਈ ਸੈਕਸ਼ਨ ਜਿਹੜਾ ਹੈਗਾ ਉਹ ਸਿੱਧਾ ਫੰਡ ਨਹੀਂ ਦੇ ਸਕਦੇ ਦੂਸਰਿਆਂ ਦਾ ਮਤਲਬ ਕੋਈ ਪਾਬੰਦੀ ਨਹੀਂ ਹੈਗੀ ਉਹ ਦੇਅਰ ਆਰ ਸਰਟਨ ਰੂਲਸ ਐਂਡ ਰੈਗੂਲੇਸ਼ਨ ਉਹ ਚਲੋ ਅਲੱਗ ਚੀਜ਼ ਆਪਾਂ ਉੱਤੇ ਨਹੀਂ ਹੁੰਦੇ ਪਰ ਇਦਾਂ ਨਹੀਂ ਹੈ ਲੜਾਈ ਕਾਦੀ ਹੈ ਡਾਲਰਾਂ ਦੀ ਲੜਾਈ ਹੈ ਕਿ ਉਹਦੇ ਨਾਲ ਲੜਾਈ ਹੈ ਸਾਡੀ ਅਸੀਂ ਤਾਂ ਖੈਰਾ ਸਾਹਿਬ ਦੀਆਂ ਸਾਰੀਆਂ ਵਿਚਾਰਧਾਰਕ ਲੜਾਈ ਹੈਗੀ ਆ ਵਿਚਾਰਧਾਰਕ ਲੜਾਈ ਵੀ ਥੋੜੀ ਬਹੁਤ ਵਿਚਾਰਧਾਰਕ ਹੈਗੀ ਆ ਬਾਕੀ ਜ਼ਿਆਦਾ ਇਹ ਆ ਭਈ ਮਤਲਬ ਦਿੱਲੀ ਪੰਜਾਬ ਦੀ ਲੜਾਈ ਆ ਕੀ ਲੜਾਈ ਕੀ ਆ ਸਭ ਲੜਾਈ ਨਹੀਂ ਪਤਾ ਲੱਗਦੀ ਪਈ ਦੇਖੋ ਗੱਲ ਸੁਣੋ ਖੁਦ ਮੁਖਤਿਆਰ ਦੀ ਲੜਾਈ ਆ ਖੈਰਾ ਸਾਹਿਬ ਜਦੋਂ ਐਲਓਪੀ ਲੱਗੇ ਨਾ ਦਿੱਲੀ ਨੇ ਨਹੀਂ ਸੀ ਲਾਇਆ ਫਿਰ ਆਪ ਇਹ ਬੁੱਕੇ ਨਹੀਂ ਲੈ ਕੇ ਗਿਆ ਕੇਜਰੀਵਾਲ ਸਾਹਿਬ ਨੂੰ ਦੇ ਕੇ ਆਏ ਆ ਹਾਂਜੀ ਇਹਨਾਂ ਦਾ ਟਵੀਟ ਨਹੀਂ ਸੀ ਕੀਤਾ ਗਿਆ ਵੀ ਇਹਨਾਂ ਨੂੰ ਐਲਓਪੀ ਲਾਇਆ ਜਾਂਦਾ ਆ ਜੋ ਜਦੋਂ ਭਗਵੰਤ ਮਾਨ
ਸੋ ਇਹ ਇਦਾਂ ਦੀਆਂ ਗੱਲ ਗੱਲ ਨਹੀਂ ਹੈਗੀ ਗੱਲ ਤਾਂ ਉੱਥੋਂ ਹੀ ਵਿਗੜੀ ਆ ਸਾਰੀ ਲੜਾਈ ਹੈ ਕਾਹਦੀ ਮੈਂ ਵੀ ਨਹੀਂ ਸੀ ਚਾਹੁੰਦਾ ਦੇਖੋ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਮੈਂ ਹੁਣ ਜੇ ਹੋਰ ਗੱਲਾਂ ਦੇ ਨਹੀਂ ਕੱਢੀਆਂ ਮੈਂ ਪਾਰਟੀ ਪੱਧਰ ਤੋਂ ਥੋੜ੍ਹੀ ਉੱਪਰ ਉੱਠ ਕੇ ਗੱਲ ਕਰ ਰਿਹਾ ਮੇਰੇ ਪਰਸਨਲ ਵਿਚਾਰ ਵੀ ਇਹ ਸੀ ਵੀ ਨਹੀਂ ਖਹਿਰਾ ਸਾਹਿਬ ਐੱਲ ਓ ਪੀ ਤੋਂ ਨਹੀਂ ਉਤਾਰਨੇ ਚਾਹੀਦੇ ਬਾਕੀ ਦੇਖੋ ਜਿਹੜੀ ਲੀਡਰਸ਼ਿਪ ਆ ਉਹਨਾਂ ਤੋਂ ਕੋਈ ਹੋਰ ਇਨਫੋਰਮੇਸ਼ਨ ਹੋਣਗੀਆਂ ਤੁਹਾਨੂੰ ਹਰਪਾਲ ਚੀਮਾ ਨਹੀਂ ਪਸੰਦ ਨਹੀਂ ਬਹੁਤ ਵਧੀਆ ਨੇ ਬਹੁਤ ਵਧੀਆ ਨੇ ਹਰਪਾਲ ਚੀਮਾ ਜੀ ਇਹਨਾਂ ਨੂੰ ਮੈਂ ਤਾਂ ਖੁਦ ਕਹਿੰਦਾ ਵੀ ਜੇ ਇਹਨਾਂ ਨੂੰ ਉੱਧਰ ਨੂੰ ਹਟਾ ਤਾ ਇਹਨਾਂ ਨੂੰ ਇੱਦਾਂ ਭੜਕਣਾ ਨਹੀਂ ਸੀ ਚਾਹੀਦਾ ਇਹਨਾਂ ਨੂੰ ਹਰਪਾਲ ਚੀਮੀ ਨੂੰ ਤਕੜਾ ਕਰਨਾ ਚਾਹੀਦਾ ਸੀਗਾ ਉਹਨਾਂ ਦੇ ਨਾਲ ਹੋ ਕੇ ਸਪੋਰਟ ਕਰਨੀ ਚਾਹੀਦੀ ਸੀ ਸਾਰੇ ਯੋਧਿਆਂ ਦੀ ਲੜਾਈ ਨਹੀਂ ਹੈ ਜੇ ਹੁਣ ਇਹ ਕਹਿੰਦੇ ਅਹੁਦੇ ਕਿਉਂ ਲਾਤੇ ਮੈਂ ਤਾਂ ਇਹ ਵੀ ਇਸ ਮੰਚ ਤੋਂ ਕਹਿਣਾ ਚਾਹੁੰਦਾ ਵੀ ਸੁਖਪਾਲ ਖਹਿਰਾ ਜੀ ਅਹੁਦਿਆਂ ਪਿੱਛੇ ਨਾ ਤੁਸੀਂ ਇਹ ਗੱਲਬਾਤ ਤੋੜੋ ਇੱਕ ਤਰੀਕ ਦੀ ਡੈਡਲਾਈਨ ਦੇ ਕੇ ਮੈਂ ਸੂਬਾ ਸਕੱਤਰ ਹਾਂ ਨਾ ਪਾਰਟੀ ਦਾ ਜਿੱਦਣ ਕਹੋਗੇ ਜਿਹੜੇ ਮਰਜ਼ੀ ਬੰਦੇ ਨੂੰ ਕਹੋਗੇ ਮੈਂ ਸਿਫਾਰਿਸ਼ ਕਰੂੰਗਾ ਪਿਆ ਖਹਿਰਾ ਸਾਹਿਬ ਦੇ ਗਰੁੱਪ ਨੂੰ ਜਿਹਨੂੰ ਇਹ ਕਹਿੰਦੇ ਉਹ ਲਾ ਦਿਓ ਮੈਂ ਪਿੱਛੇ ਹੋ ਕੇ ਬਤੌਰ ਸਪੋਕਸਮੈਨ ਜਾਂ ਬਤੌਰ ਵਲੰਟੀਅਰ ਹੀ ਕੰਮ ਕਰਨ ਨੂੰ ਤਿਆਰ ਸਾਡੀ ਅਹੁਦਿਆਂ ਦੀ ਲੜਾਈ ਨਹੀਂ ਹੈ ਸੂਬਾ ਸਕੱਤਰ ਗੱਲ ਕਹਿਣ ਨੂੰ ਤਿਆਰ ਬੈਠੇ ਮੈਂ ਮੈਂ ਪਾਰਟੀ ਨੂੰ ਸਿਫਾਰਿਸ਼ ਕਰੂੰਗਾ ਉਸ ਬੰਦੇ ਦੀ ਸੋ ਕੋਈ ਸਾਡੇ ਅਹੁਦਿਆਂ ਦੀ ਲੜਾਈ ਨਹੀਂ ਜਿੱਦਾਂ ਮੈਂ ਦੱਸਿਆ ਜਸਤੇਜ ਨੂੰ ਅਸੀਂ ਬਣਾਇਆ ਲੀਗਲ ਸੈੱਲ ਦਾ ਪ੍ਰਧਾਨ ਐਡਵੋਕੇਟ ਜਸਤੇਜ ਸਿੰਘ ਜੀ ਹਾਂਜੀ ਉਹ ਪਹਿਲਾਂ ਹੀ ਕੰਮ ਕਰ ਰਹੇ ਆ ਉਹ ਇਹਨਾਂ ਨੂੰ ਵੀ ਮੇਰੇ ਖਿਆਲ 'ਚ ਉੱਥੇ ਕੋਈ ਓਬਜੈਕਸ਼ਨ ਨਹੀਂ ਹੋਊਗਾ ਤਾਂ ਲਾਣਾ ਪੈ ਗਿਆ ਬਲਬੀਰ ਸਿੰਘ ਨੂੰ ਪਾਸੇ ਕਰ ਦਿੱਤਾ ਨਹੀਂ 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 ਡਾਕਟਰ ਬਲਬੀਰ ਸਿੰਘ ਨੂੰ ਕੋਈ ਪਾਸੇ ਨਹੀਂ ਕੀਤਾ ਹੈਗਾ ਦੇਖੋ ਉਹ ਪਹਿਲਾਂ ਹੀ ਕੋ ਪ੍ਰਧਾਨ ਸੀਗੇ ਚੀਮਾ ਸਾਹਿਬ ਕੋ ਹੋਰ ਰਿਸਪੋਂਸੀਬਿਲਟੀ ਆ ਗਈ ਇਸ ਕਰਕੇ ਉਹਨਾਂ ਨੂੰ ਸਾਰਾ ਹੀ ਕੰਮ ਇਹ ਦਿੱਤਾ ਹੈ ਸੋ ਅਹੁਦੇ ਦੀ ਦੱਸਣ ਤਾਂ ਸਹੀ 14 ਬੰਦੇ ਕਿਹੜੇ ਲਾਤੇ ਚੰਜੀ ਬਰਾੜ ਚੰਜੀ ਬਰਾੜ ਸਾਡੀਆਂ ਗੱਲਾਂ ਹੈਗੀਆਂ ਇਹ ਕਹਿੰਦੇ ਉਹਦੇ ਲੜਾਈ ਨਹੀਂ ਹੈਗੀ ਨਾ ਫੰਡੀ ਦੀ ਲੜਾਈ ਹੈਗੀ ਨਹੀਂ ਅਹੁਦਿਆਂ ਦੀ ਤਾਂ ਅਹੁਦੇ ਤੋਂ ਤਾਂ ਗੱਲ ਵਿਗੜੀ ਹੈ ਵਿਗੜੀ ਹੈ ਜਦੋਂ ਮਤਲਬ ਖਹਿਰਾ ਸਾਹਿਬ ਨੂੰ ਲਾਇਆ ਉਹਨਾਂ ਨੇ ਥੋੜੀ ਜਿਹਾ ਇਸ ਗੱਲ ਨੂੰ ਬੇਇੱਜ਼ਤ ਮਹਿਸੂਸ ਕੀਤਾ ਚੰਜੀ ਬਰਾੜ ਤੁਹਾਨੂੰ ਲੜਾਈ ਕਾਹਦੀ ਲੱਗਦੀ ਉਹ ਤੋਂ ਬਾਅਦ ਸਭ ਸਿਖਾਉਂਦੇ ਰਹੋ ਚਾਗ ਹੈ ਇਹ ਮਤਲਬ ਸਭ ਤੋਂ ਪਹਿਲੀ ਗੱਲ ਹੈਗੀ ਹੈ ਕਿ ਖਹਿਰਾ ਸਾਹਿਬ ਕਿਸੇ ਦੀ ਸੁਪਰਵੀਜ਼ਨ ਥੱਲੇ ਕੰਮ ਕਰ ਨਹੀਂ ਸਕਦੇ ਜਦੋਂ ਜੇ ਉਹ ਐੱਲ ਓ ਪੀ ਵੀ ਬਣੇ ਸੀ ਤਾਂ ਆਪਦੀ ਇੰਡੀਪੈਂਡੈਂਟ ਇੱਕ ਸ਼ਾਖ ਬਣਾ ਕੇ ਚੱਲਣ ਦੀ ਕੋਸ਼ਿਸ਼ ਕਰਦੇ ਸੀ ਪਾਰਟੀ ਹਾਇਰਾਰਕੀ 'ਚ ਨਹੀਂ ਚੱਲ ਰਹੇ ਸੀਗੇ ਇਸ ਕਰਕੇ ਇਹਨਾਂ ਦੇ ਹੋਇਆ ਹੋਣਾ ਪ੍ਰੋਬਲਮ ਇਹਨਾਂ ਦੀ ਵੈਸੇ ਇੰਟਰਨਲ ਇਹ ਮਾਮਲਾ ਹੈ ਬਹੁਤੀਆਂ ਗੱਲਾਂ ਦਾ ਅਸੀਂ ਕੀ ਕਰ ਸਕਦੇ ਹਾਂ ਕਦੇ ਇਹ ਕਟ ਮਨਾਉਣ ਤੁਰਦੇ ਆ ਕਦੇ ਉਹ ਮੁੰਨਣ ਤੁਰਦਾ ਕਦੇ ਉਹ ਰੁੱਸਣ ਤੁਰਦਾ ਇਹ ਇਹ ਖਹਿਰਾ ਸਾਹਿਬ ਜਿੱਥੇ ਮਰਜ਼ੀ ਚੱਲ ਜਾਣ ਚਾਰ ਪੰਜ ਬੰਦੇ ਪੰਜਾਬ ਦੇ ਐਸੇ ਆ ਕਿਸੇ ਵੀ ਪਾਰਟੀ ਦੇ ਵਿੱਚ ਉਹਨਾਂ ਨੇ ਖਰੂਦ ਪਾ ਕੇ ਹੀ ਰੱਖਣਾ ਇਹ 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 ਉਹਨਾਂ 'ਚੋਂ ਖਹਿਰਾ ਸਾਹਿਬ ਸਭ ਦੀਆਂ ਪਹਿਲੀਆਂ ਤਿੰਨਾਂ ਚਾਰਾਂ 'ਚੋਂ ਆਉਂਦੇ ਆ ਇੱਕ ਮੈਂ ਬੇਨਤੀ ਕਰਦਾ ਪੰਜਾਬ ਤੁਹਾਡੀ ਪਾਰਟੀ 'ਚ ਕੋਈ ਰਿਹਾ ਮੇਰਾ ਨਹੀਂ ਖਿਆਲ ਹੈਗਾ ਚਲੋ ਮੈਂ ਇੱਕ ਬੇਨਤੀ ਕਰਦਿਆਂ ਨਹੀਂ ਮੇਰਾ ਨਹੀਂ ਖਿਆਲ ਹੈਗਾ ਪੰਜਾਬ 'ਚੋਂ ਸਾਰਿਆਂ ਨੂੰ ਜੇ ਕਹੋਗੇ ਮੈਂ ਨਾਮ ਵੀ ਲੈ ਦੂੰਗਾ ਕੋਈ ਐਡੀ ਗੱਲ ਨਹੀਂ ਮੈਂ ਬੇਨਤੀ ਦੂਜੀ ਇਹ ਕਰਦਿਆਂ ਮੈਨੂੰ ਖਾਲਸ ਸਾਹਿਬ ਦੀ ਇੱਕ ਗੱਲ 'ਤੇ ਇਤਰਾਜ਼ ਆ ਹਾਲਾਂਕਿ ਇਹ ਗੱਲ ਕੋਈ ਇਤਰਾਜ਼ ਉਹ ਕਰਦੇ ਨਹੀਂ ਹੁੰਦੇ ਇਹਨਾਂ ਨੇ ਇੱਕ ਗੱਲ ਕਹੀ ਹੈ ਕਿ ਕੋਈ NRI ਦੀਆਂ ਬਾਹਲੀਆਂ ਵੋਟਾਂ ਨਹੀਂ ਹੁੰਦੀਆਂ ਗੀਆਂ ਪਹਿਲੀ ਗੱਲ ਤਾਂ ਮੈਂ ਇੱਕ ਬੇਨਤੀ ਕਰਦਿਆਂ NRI ਸਾਡੇ ਹੁਣ ਹੋ ਬਹੁਤ ਗਏ ਆ ਕੈਲਤ ਸਾਹਿਬ ਸ਼ਾਇਦ ਤੁਸੀਂ ਪੁਰਾਣੇ ਅੰਕੜੇ ਚੱਕਦੇ ਹੋਵੋਗੇ ਦੂਜੀ ਗੱਲ NRI ਜਿਹੜੇ 5-10 ਜਾਂ 4-5-7 ਜਿੰਨੇ ਵੀ ਹੋਣ ਉਹ ਸਾਰੇ ਪਿੰਡ ਨੂੰ ਪ੍ਰਭਾਵਿਤ ਕਰ ਸਕਦੇ ਆ ਉਹਨਾਂ ਦਾ ਇੰਨਾ ਅਸਰ ਹੁੰਦਾ ਸਾਡੇ ਖਿਲਾਫ ਅਸਰ ਹੁੰਦਾ ਪਰ ਵੋਟਾਂ ਨਹੀਂ ਹੈਗੀਆਂ ਉਹਨਾਂ ਦੀ ਵੋਟਾਂ ਹੀ ਪ੍ਰਭਾਵਿਤ ਕਰਦੇ ਆ ਵੋਟਾਂ ਨਹੀਂ ਬਣਵਾਈਆਂ ਜਦੋਂ ਟੈਲੀਫੋਨ ਕਰ ਕਰਕੇ ਨਾ ਕਿ ਬਜ਼ੁਰਗ ਤਾਂ ਸਾਡੇ ਨਹੀਂ ਸੀ ਤੇ ਮੁੰਡੇ ਸਮਝ ਲਓ ਆਮ ਆਦਮੀ ਪਾਰਟੀ ਦੀ ਰੈਲੀ 'ਚ ਫਿਰਦੇ ਸੀ ਅਸੀਂ ਆਪ ਅੱਖੀਂ ਦੇਖਿਆ ਇਸ ਕਰਕੇ NRI-ਆਂ ਦਾ ਬਹੁਤ ਸਾਰੇ ਵੋਟ ਬੈਂਕ ਦੇ ਚਲੋ ਇੱਕ ਛੋਟਾ ਬ੍ਰੇਕ ਲੈ ਲੈਂਦੇ ਹਾਂ ਵਾਪਸ ਅਸਰ ਹੈਗਾ ਇਹ ਸਾਰੀ ਡਿਬੇਟ ਆ ਜਿਹੜੀ NRI 'ਤੇ ਫੋਕਸ ਹੋ ਗਈ ਆ ਆਮ ਆਦਮੀ ਪਾਰਟੀ ਦਾ ਜ਼ਿਕਰ ਹੁੰਦਾ NRI ਦਾ ਜ਼ਿਕਰ ਹੁੰਦਾ ਆਪ ਵਿੱਚ ਕਿਸੇ ਦੋਹਰੇ ਮਾਪਦੰਡ ਆ ਇਸ ਸਵਾਲ ਦਾ ਜਵਾਬ ਅਜੇ ਤੱਕ ਨਹੀਂ ਮਿਲਿਆ ਬ੍ਰੇਕ ਤੋਂ ਵਾਪਸ ਆ ਰਹੇ ਆਮ ਆਦਮੀ ਪਾਰਟੀ ਨੂੰ ਇਕੱਠਾ ਕਰਨ ਦੀਆਂ ਕੋਸ਼ਿਸ਼ਾਂ ਵਿੱਚ ਕੌਣ ਦੋਹਰੇ ਮਾਪਦੰਡ ਅਪਣਾ ਰਿਹਾ ਮੁਹੰਮਦ ਖਾਲਿਦ ਇਸ ਸਵਾਲ ਦਾ ਜਵਾਬ ਦੇ ਸਕਦੇ ਹੋ ਤੁਸੀਂ ਸੁਖਪਾਲ ਸਿੰਘ ਖਹਿਰਾ ਇਲਜ਼ਾਮ ਲਾ ਰਿਹਾ ਕਿ ਦੋਹਰੇ ਮਾਪਦੰਡ ਅਪਣਾਏ ਜਾ ਰਹੇ ਆ ਭਗਵੰਤ ਮਾਨ ਦੋਹਰੇ ਮਾਪਦੰਡ ਅਪਣਾ ਰਿਹਾ ਹਰਪਾਲ ਚੀਮਾ ਦੋਹਰੇ ਮਾਪਦੰਡ ਅਪਣਾ ਰਿਹਾ ਅਰਵਿੰਦ ਕੇਜਰੀਵਾਲ ਦੋਹਰੇ ਮਾਪਦੰਡ ਅਪਣਾ ਰਿਹਾ ਜਾਂ ਖੁਦ ਸੁਖਪਾਲ ਸਿੰਘ ਖਹਿਰਾ ਦੋਹਰੇ ਮਾਪਦੰਡ 'ਚ ਫਸੇ ਹੋਏ ਆ ਦੇਖੋ ਇੱਦਾਂ ਹੈ KP ਜੀ ਜਿੰਨੇ ਵੀ ਸਟੇਕ ਹੋਲਡਰ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਵੀ ਵਿੰਗ ਤੁਸੀਂ ਗਿਣਵਾਏ ਹੈ ਜਦ ਤੱਕ ਉਹ ਆਪਣਾ ਮਨ ਸਾਫ਼ ਕਰਕੇ ਇੱਕ ਯੂਨਿਟੀ ਦੇ ਪਰਪਜ਼ ਦੇ ਨਾਲ ਨਹੀਂ ਬੈਠਦੇ ਅਗਰ ਤੁਸੀਂ ਇਸ ਕਰਕੇ ਕਰ ਰਹੇ ਹੋ ਵਾਰਤਾਲਾਪ ਕਿ ਅਸੀਂ ਬਾਰਗੇਨਿੰਗ ਕਰਨੀ ਹੈ ਬਾਰਗੇਨਿੰਗ ਦੇ ਵਿੱਚੋਂ ਮੈਂ ਮੈਕਸੀਮਮ ਕੀ ਲੈ ਕੇ ਜਾਣਾ ਤਾਂ ਯੂਨਿਟੀ ਨਹੀਂ ਹੋ ਸਕਦੀ ਯੂਨਿਟੀ ਤਦ ਹੋਏਗੀ ਅਗਰ ਸਾਰਿਆਂ ਨੂੰ ਆਮ ਆਦਮੀ ਪਾਰਟੀ ਦੇ ਭਵਿੱਖ ਦੇ ਬਾਰੇ ਕੋਈ ਸੋਚਣ ਦਾ ਹੋਵੇ ਕਿ ਹਾਂ ਵੀ ਇਹਨੂੰ ਪਾਰਟੀ ਨੂੰ ਅੱਗੇ ਵਧਾਉਣਾ ਮੈਂ ਤੁਹਾਨੂੰ ਦੱਸਦਾ ਜਿਸ ਤਰੀਕੇ ਦੇ ਨਾਲ ਲੀਡਰਸ਼ਿਪ ਦੇ ਵਿੱਚ ਆਪਸ ਦੇ ਵਿੱਚ ਸਿਰ ਫਟੋਲ ਹੋ ਰਹੀ ਹੈ ਔਰ ਆਪਾਂ ਦੇਖ ਰਹੇ ਹਾਂ ਔਰ ਪਬਲਿਕ ਡੋਮੇਨ ਦੇ ਵਿੱਚ ਹੈ ਉਹਦੇ ਨਾਲ ਜਿਹੜਾ ਵਰਕਰ ਹੈ ਜਿਹੜਾ ਵਲੰਟੀਅਰ ਹੈ ਜਿਹੜਾ ਕੱਲ੍ਹ ਤੁਹਾਡੇ ਨਾਲ ਇਹ ਲੱਗਿਆ ਸੀਗਾ ਵੀ ਅਸੀਂ ਤੀਸਰੇ ਵਿਕਲਪ ਨਾਲ ਜਾਣ ਵਾਸਤੇ ਆਏ ਹਾਂ ਔਰ ਇਹ ਵਧੀਆ ਬੰਦੇ ਹੈ ਉਹ ਡਿਸਗਰੰਟਲ ਹੋ ਗਿਆ ਡੇ ਪ੍ਰਤੀ ਦਿਨ ਜਿਹੜਾ ਹੈਗਾ ਮੈਂ ਥੋੜ੍ਹਾ ਜਿਹਾ ਸਵਾਲ ਜੋੜ ਦੇਵਾਂ ਹੋਰ ਮੁਹੰਮਦ ਖਾਲਿਦ ਹਾਂ ਸੁਖਪਾਲ ਸਿੰਘ ਖਹਿਰਾ ਜਿਹੜੀਆਂ ਗੱਲਾਂ ਕਹਿ ਰਹੇ ਆ ਇਹਦਾ ਮਤਲਬ ਬਰਗਾੜੀ ਇਨਸਾਫ ਮੋਰਚੇ ਜਿਹੜੀ ਉਹਨਾਂ ਨੇ ਹਮਾਇਤ ਦਿੱਤੀ ਹੈ ਉਸ ਦਾ ਜ਼ਿਕਰ ਵੀ ਨਾਲ ਨਾਲ ਕਰਦੇ
खालिस्तान जिंदाबाद के नारे ला रहे थे उस स्टेज पर बैठे थे वह मतलब से चीज़ा जीडिया है बहुत खतरनाक हो गया आम आदमी पार्टी वास्ते आने इलेक्शन जवाब देने वास्ते। जगतार सिंह जड़ा तुम बरगाड़ी मोर्चे सपोर्ट करते हो? देखो ये सिंगल क्वेश्चन नहीं हैगा, तुसी उत्थे जिहड़े जिहड़ियां मंगां नूं लै के उत्थे बैठे ने, तीन मंगां जिहड़ियां हैगियां आ, उह मंगां जायज़ ने और उह पूरियां होणियां चाहीदियां आ। खुद उह गवर्नर साहब नूं मिल के मैं सवाल इस करके कर रहा, मैं सवाल इस करके करदा पिया क्योंकि तुहाडे लीडर है उहनां दे नाल तुरे आ बेअदबी हुई है, दोषी अंदर जाने चाहिए, दो सिखां दा उत्थे कतल होया, दर्जना फटल होया, दोषी अंदर जाने चाहिए, ते जिन्हां सिंघां दीआं सजावां पूरीआं हो चुकीआं आ हां जी उहनां दी रिहाई होनी चाहिए आ। जुड़न वाली तारा है उन्होंने टकरा तो नहीं पता? नहीं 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 जी कट होना मंगा के हक च हो सारिया पार्टियां तो लोग उत्थे आए थे उन्होंने साडी पार्टी किसी के क्रेडिट लैण लई कोई गल नहीं है। हां दो गल्लां करूंगा, एक तो यह है भी जिहड़ा खेरा साहब नूं उत्थे बरगाड़ी की भी क्यों सपोर्ट करनी पै रही है जां एन आर आई क्यों मंगना पै रहा, रिपब्लिक टीवी का मैं पहला जिक्र किया, तुसीं मिस कर गए हो गल नूं, हो सकता चलो दूजे एक दूजे चैनल की गल होवे, उत्थे इंटरव्यू दे विच बड़ा खास किया गया 2020 वाले ते खालिस्तान वाले जिहड़े लोग आ जिन्हां नूं कि आई एस आई फंडिंग करती है कि असीं बहुत सारा फंड आम आदमी पार्टी नूं दित्ता, सारी दुनिया कहती है कि जिहड़े गुरु साहब के दोखी है जां दूजे हैगे सारिआं नूं फड़ के अंदर दिओ, सारी दुनिया कहती है, पर जिथे मंड वर्गा यह गावे गीत कि भारत टुकड़ा बन गई खालिस्तान पता नहीं की गल्लां होई गईआं खालिस्तान के नारे जिवें खालिद साहब ने कहा, इस करके आम आदमी पार्टी स्पष्ट करना पवेगा कि पंजाब दे ते देश दे संविधान दे विच भरोसा हैगा जां वखरा ही बनाउण दे तुरी होई है, ये आम आदमी पार्टी स्पष्ट करना पवेगा। देखो बराड़ साहब किन्ने मतलब ना सलीके दे नाल मतलब वो गल कर रहे हैं जिहदा कोई मतलब नहीं बनता, असी मैं इन्नी बारी क्लीयर किया पता ही है सारे नूं आम आदमी पार्टी एक धर्म निरपक्ष पार्टी है, सब धर्मों का सत्कार करती है, ते तुसी भी क्लीयर करो तुसी की हो, कदे आई एस आई एजेंट कह दिंदे हो, कदे कुछ कह दिंदे हो, पैसे फंडिंग तुहाडी सरकार आ केंद्र च कारवाई करवाओ, चलो कारवाई करन गे, नहीं मतलब इदां नहीं ना सानू एवें बेच ला रहे हो ना, ते बहुत इल्जाम लाए तुसी, इल्जाम लाने तुसी सेंटर गवर्नमेंट नूं कहो ना मेरी जांच कराओ, उहनां नूं करो अंदर, मेरी बेनती है कि उत्थे लिखा पढ़ी जिहड़ी हैगी एक गल होर मैं बेनती कर दिया, जिहड़ी फंडिंग दी इत्थे गल चली है ना अजकल जिवें आर टी आई दे विच कहिंदे पार्टियां नूं लियाउणा चाहीदा, आर टी आई च हैगे जां नहीं हैगे जां आउणा है कि नहीं आउणा इह वड्डा मुद्दा है, पर मैं इक गल कर दिया पार्टियां जिहड़ियां हैगियां 2000 तों वध हुण कोई कैश ले ही नहीं सकदियां, इनकम टैक्स दी बकायदा सारिआं नूं पूरी दी पूरी डिटेल बना के एक आपदी रिटर्न भरनी पैंदी है, सारा कुछ उहदे सामने आउंदा, इस करके इह तां इक वखरा ही मुद्दा है। सियासी पार्टियां नूं डर कोई लगदा आरटीआई चों? कोई डर नहीं है सानूं, कोई डर मिडा तुसी आरटीआई मेरा कहिंदा पार्टियां च कोई आरटीआई नहीं, तुहाडी सारीआं पार्टियां पार्टी लै के आई सी आरटीआई पोलिटिकल पार्टीज भी आरटी दे दायरे च लियाओ ना। देखो गल ये है कि साडी कल्ले साडी गल करन दे नाल इह जिहड़ा इह फैसला नहीं हो जाणा, इह जिहड़ा फैसला है वड्डे पद्धर दे उत्ते जदों सारी सहमति बनेगी उस तों बाद ही हो सकदा है, पर आपां जिहड़ी गल कर रहे हां दोहरे मापदंडां दी, मैं इत्थे इह गल दसनी चाहुंदा कि मैं लगदा है दोहरे मापदंड तुहाडे वी है सारीआं पोलिटिकल पार्टियां दे, फंडी दे मामले च आम आदमी पार्टी सवाल चुक दो, जो तुहाडे दे सवाल पुछो उदों जी वड्डा दायरा गलबात होवेगी, असीं फैसला नहीं कर सकदे, दोहरे मापदंड तुहाडे वी है, दोहरे मापदंड नहीं, असीं स्पष्ट गल कर रहे हां इत्थे सारे प्लेटफॉर्म दे उत्ते बैठ के गल कर रहे हां कि यह जिहड़ी गल है आर टी आई दे की गलत चल रहा जिस नूं आर टी आई दे घेरे दे विच लियाउण तों किसी नूं ग्रेज हो सकदा, की ग्रेज हो सकदा, एक इलैक्शन दा टाइम आउंदा और उस इलैक्शन दे टाइम दे उत्ते वक्खरे वक्खरे जिहड़े सोर्सिस तों उत्तों कैंडीडेट अपने पद्धर दे उत्ते और पार्टी अपने पद्धर दे उत्ते एक जिस तरीके नाल आपस जिसनों आपां आपसी कलैक्शन कहने हैं उस दे राही एक इलैक्शन लड़िया जांदा और उस तों बाद कोई डेली जिहड़ी है वह कोई इस तरीके की जिहड़ी गलत कलैक्शन की जाती है इस तरह का नहीं है, यह माहौल बनिया सी सिर्फ तो सिर्फ आम आदमी पार्टी ने लोगों ने जज्बातों जो भड़का के और एक इनकलाब का बहुत वड्डा जिहड़ा नारा ला के और एक ऐसे बैनर
और पोस्टर ला के जिसके उत्ते पार्टी ने गलत तरीके और इन्होंने पार्टी आए थे खुद मुख्तियारी जे हां मैं एक्सप्लेन कर देना जवानी दो चीजा आ तीन चीजा का कुछ भी नहीं है तीन चीजा एक सारे एम एल ए का धन्यवाद किया बहुत वधिया काम कर रहे हैं ठीक है कर रहे हैं उन्हें एम एल ए कुछ एम एल ए कहता इन्होंने पिंड घराओ करो इन्हें कई कई जुतियां हर बात अपना मत आप ही कंट्राडिक्ट करता फिर कहता एल ओ पी लाने की निखेधी की वह भी गल खत्म हो गई उत्थे करती निखेधी गल खत्म हो गई इसे तरह के ही फे है भी ढांचा भंग किया जाना चाहिए है जी वह गल हो गई फिर एक मता से सारे कन्वेंशन करा भी कन्वेंशन सारे कन्वेंशन विरोधी धिर नवा नेता नियुक्त किया जाए भी क्या हाँ जी भी क्या विरोधी धिर का नवा नेता लाया हाँ वो तक वो तो हम भी कमजोर हो गए कमजोर हो गए देखो आप मन रहे हैं आप मन रहे सुखपाल सिंह खहरा जिन्होंने इन्होंने उत्ते इन्ने गंभीर इल्जाम लाए मैं कहना जी हद कर दी उसके बावजूद भी ये इन्ने कमजोर हो गए है कि ना तो कोई एक्शन और हुण जड़ा बिल्कुल जिहड़े सुबह तो लेके शाम तक इन्ने पोले पै गए है कि हर तरीके नाल उन्हां नूं ठीक आओ भगत जी और किसी तरह का पार्टी दा एक मिनट जसदार सिंह का पूरा चेहरा बथेरे मापदंड तों लाके केजरीवाल तों लाके गड्डी नहीं लूंगा गनमैन नहीं लूंगा मैं तनखा नहीं लूंगा यही उत्ते कहते यही थले वाले कहते थले वाले भी कोठी पिछे लड़ी जाते हैं थले वाले भी गड्डिया गनमैन पिछे लड़ी जाते हैं मुद्दा हुण इत्थे आके रुक गया हैगा कि दोहरे मापदंड है किंदे तुहाडे कोल जवाब हैगा देखो इदां हैगा कि मैं फिर उही गल कहांगा कि अगर पार्टी दे किसे भी कंपोनेंट नूं इह महसूस हुंदा कि साडे नाल धक्का हो रिहा है या साडी गल नहीं मन्नी जा रही या बारगेनिंग दे उपर बैठ के गल करनी है प्री कंडीशंस लानी है ता कदे भी कोई सुलह सफाई नहीं हो सकती इसे तरीके दे नाल चलदा रहूगा एक नंबर नु की होगा एक नंबर संगड़ा साहब पोले ता नहीं होए तुसी एक नंबर नु की होगा पोले पोले वाली कोई गल नहीं एक नंबर नु की होगा एक नंबर अल्टीमेटम है एक नंबर पंजाब डे भी मनाया जांदा है खैरा ते मान आप विच कमसान आप विच किसे दोहरे मापदंड दी चर्चा सुनी है इस चर्चा का अंत उदों तक नहीं हो सकता जो तक आम आदमी पार्टी का कलेश मुकदा नहीं बहुत धन्यवाद।